आ सकते हो डी सेलर पॉइंट 239 क्वीन स्ट्रीट ईस्ट ब्रैम्पटन। ਵਧੇਰੇ जानकारी लिए कॉल करो 416 995 3200। ਹੁਣ ਤੁਹਾਡੇ ਆਪਣੇ ਸ਼ਹਿਰ ਬ੍ਰੈਂਪਟਨ ਵਿੱਚ ਖੁੱਲ ਚੁੱਕਾ ਹੈ ਡੀ ਸੈਲਰ ਪੁਆਇੰਟ, ਜਿੱਥੇ ਤੁਸੀਂ ਖਰੀਦ ਸਕਦੇ ਹੋ ਹਰ ਬ੍ਰਾਂਡ ਅਤੇ ਮਾਡਲ ਦੇ ਫੋਨ। ਡੀ ਸੈਲਰ ਪੁਆਇੰਟ ਕੋਲ ਲੱਕੀ ਕੰਪਨੀ ਦੀ ਅਥੋਰਾਈਜ਼ਡ ਡੀਲਰਸ਼ਿਪ ਵੀ ਹੈ। ਤੁਸੀਂ ਇੱਥੇ ਚੋਟੈਕ ਦੀ ਰੀਜਨਲ ਐਕਸੈਸਰੀ ਵੀ ਖਰੀਦ ਸਕਦੇ ਹੋ। ਕੇਵਲ ਇੰਨਾ ਹੀ ਨਹੀਂ, ਆਪਣੇ ਨਵੇਂ ਫੋਨ ਦੀਆਂ ਆਸਾਨ ਕਿਸ਼ਤਾਂ ਵੀ ਬਣਵਾ ਸਕਦੇ ਹੋ। ਤੁਸੀਂ ਆਪਣੇ ਫੋਨ ਲਈ ਨਵੇਂ ਅਤੇ ਡਿਜ਼ਾਈਨਰ ਕਵਰ ਵੀ ਲੈ ਸਕਦੇ ਹੋ। ਜੇਕਰ ਤੁਸੀਂ ਆਪਣੇ ਫੋਨ ਲਈ ਜਾਂ ਲੈਪਟਾਪ ਨੂੰ ਰਿਪੇਅਰ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਆ ਸਕਦੇ ਹੋ ਡੀ ਸੈਲਰ ਪੁਆਇੰਟ। ਤਿਉਹਾਰਾਂ ਦੇ ਸੀਜ਼ਨ ਕਰਕੇ ਤੁਸੀਂ ਲੈ ਸਕਦੇ ਹੋ ਭਾਰੀ ਡਿਸਕਾਊਂਟ ਅਤੇ ਗਿਫਟ ਨਾਲ। ਸੋ ਤੁਸੀਂ ਆਪਣੇ ਮੋਬਾਈਲ ਜਾਂ ਲੈਪਟਾਪ ਦੇ ਕਿਸੇ ਵੀ ਕੰਮ ਲਈ ਆ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਕੈਨੇਡੀਅਨ ਸੱਥ ਟੀਵੀ। ਮੈਂ ਤੁਹਾਡੇ ਨਾਲ ਤਜਿੰਦਰ। ਸਾਡੇ ਸ਼ਾਮ ਦੇ ਪ੍ਰੋਗਰਾਮ ਪਾਣੀ ਚ ਮਧਾਣੀ ਵਿੱਚ ਤੁਹਾਡਾ ਸਵਾਗਤ ਹੈ। ਹਰ ਰੋਜ਼ ਤੁਹਾਡੇ ਲਈ 2 ਪ੍ਰੋਗਰਾਮ ਲੈ ਕੇ ਹਾਜ਼ਰ ਹੋਣਾ। ਇਨਫੈਕਟ 3 ਹੀ ਹੋ ਗਏ, ਬਟ ਆਪਾਂ ਫਿਰ 2 ਕਰ ਦੇਣੇ ਆ। ਸਵੇਰੇ ਇੱਕ 10 ਤੋਂ 12 ਹੁੰਦਾ, ਜਿਹਦੇ 'ਚ ਆਪਾਂ ਪਹਿਲਾਂ ਗੱਲ ਕਰਦੇ ਹਾਂ ਕੈਨੇਡਾ ਦੀ, ਫਿਰ ਪੰਜਾਬ ਦੀ। ਅਤੇ ਜਿਹੜਾ ਸ਼ਾਮੀ 5 ਤੋਂ 6 ਪ੍ਰੋਗਰਾਮ ਹੈ, ਇਹ ਡੈਡੀਕੇਟਡ ਪਿਛਲੇ 2 ਸਾਲ ਤੋਂ ਕੈਨੇਡਾ ਦੀ ਗੱਲਬਾਤ ਨੂੰ ਹੀ ਰਿਹਾ। ਔਰ ਪਹਿਲਾਂ ਇਹ ਪ੍ਰੋਗਰਾਮ ਭਾਜੀ ਕਰਦੇ ਰਹੇ ਆ, ਤਾਂ ਉਸ ਤੋਂ ਬਾਅਦ ਪਿਛਲੇ ਹੁਣ ਤਾਂ ਮੈਨੂੰ ਲੱਗਦਾ 1 ਸਾਲ ਮੈਨੂੰ ਹੀ ਹੋ ਗਿਆ ਇਹ ਪ੍ਰੋਗਰਾਮ ਬੈਕ ਟੂ ਬੈਕ ਕਰਦਿਆਂ ਨੂੰ। ਸੋ ਇਹਦਾ ਨਾਮ ਵੀ ਜਿਹੜਾ ਭਾਜੀ ਨੇ ਦਿੱਤਾ ਸੀ, ਅਤੇ ਐਜ਼ ਇਟ ਇਜ਼ ਅਸੀਂ ਉਹਨੂੰ ਕੰਟੀਨਿਊ ਕਰ ਰਹੇ ਹਾਂ। ਅਤੇ ਤੁਸੀਂ ਦੇਖਦੇ ਵੀ ਹੋ, ਪਿਆਰ ਵੀ ਦਿੰਦੇ ਹੋ। ਅਤੇ ਸਾਰੇ ਪਲੈਟਫਾਰਮਸ ਦੇ ਉੱਪਰ ਅਸੀਂ ਲਾਈਵ ਹਾਂ ਇਸ ਵਕਤ। ਸਾਡਾ ਚੈਨਲ ਜਿਹੜਾ IPTV ਦੇ ਉੱਪਰ ਅਵੇਲੇਬਲ ਹੈਗਾ। 3331 ਚੈਨਲ ਦਾ ਨੰਬਰ ਹੈ। ਕਿਸੇ ਕੁਛ ਤੇ ਵੱਖਰਾ ਵੀ ਹੋ ਸਕਦਾ ਹੈ। ਫੇਸਬੁੱਕ ਅਤੇ YouTube ਦੇ ਉੱਪਰ ਵੀ ਅਸੀਂ ਲਾਈਵ ਹਾਂ। ਸਾਡੀ ਵੈਬਸਾਈਟ ਦੇ ਉੱਪਰ canadiansathtv.ca ਦੇ ਉੱਪਰ ਆ ਕੇ ਵੀ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ। ਸਾਡਾ ਵੈਬ ਰੇਡੀਓ ਵੀ ਚੱਲਦਾ ਜੀ। ਵੈਬ ਰੇਡੀਓ ਸੁਣਨ ਵਾਸਤੇ ਨੰਬਰ ਤੁਸੀਂ ਡਾਇਲ ਕਰਨਾ 437 890 8888 437890 8888। ਸਾਡੀ ਫ਼ੋਨ ਐਪ ਤੁਸੀਂ ਡਾਊਨਲੋਡ ਕਰ ਸਕਦੇ ਹੋ ਆਪਣੇ ਐਪਲ ਅਤੇ ਐਂਡਰੋਇਡ ਫ਼ੋਨ ਦੇ ਵਿੱਚ। ਕੈਨੇਡੀਅਨ ਸੱਥ ਦੀ ਫ੍ਰੀ ਐਪ ਹੈ। ਅਤੇ ਜੇ ਤੁਸੀਂ ਕੋਈ ਫੀਡਬੈਕ ਭੇਜਣਾ ਚਾਹੁੰਦੇ ਹੋ, ਕੋਈ ਮੇਰੇ ਨਾਲ ਗੱਲ ਕਰਨੀ ਚਾਹੁੰਦੇ ਹੋ, ਕੋਈ ਤੁਹਾਡਾ ਸ਼ੋਅ ਨੂੰ ਲੈ ਕੇ ਕੋਈ ਇਨਪੁਟ ਹੈਗਾ, ਕੋਈ ਤੁਹਾਡਾ ਫੀਡਬੈਕ ਹੈਗਾ, ਤਾਂ ਤੁਸੀਂ ਸਟੂਡੀਓ ਦੇ ਵਿੱਚ ਕਾਲ ਜਿਹੜੀ ਹੈ ਕਰ ਸਕਦੇ ਹੋ। ਨੰਬਰ ਸਟੂਡੀਓ ਦੇ ਵਿੱਚ ਕਾਲ ਕਰਨ ਵਾਸਤੇ ਸਾਡਾ ਹੈਗਾ ਜੀ 905 670 6896 905 670 6896 ਸਾਡਾ ਸਟੂਡੀਓ ਦਾ ਲਾਈਵ ਕਾਲ ਕਰਨ ਵਾਸਤੇ ਨੰਬਰ ਹੈ। ਅਤੇ ਗੱਲਬਾਤ ਜਿਵੇਂ ਕਿ ਸਵੇਰ ਵਾਲੇ ਪ੍ਰੋਗਰਾਮ ਦੇ ਵਿੱਚ ਮੈਂ ਜ਼ਿਕਰ ਕੀਤਾ ਸੀਗਾ ਕਿ ਆਪਾਂ ਅੱਜ ਗੱਲ ਕਰਾਂਗੇ ਕੈਨੇਡਾ ਦੇ ਜਿਹੜਾ ਹੈਲਥ ਸਿਸਟਮ ਹੈਗਾ, ਜਿਹੜਾ ਕੈਨੇਡਾ ਦਾ ਹੌਸਪੀਟਲ ਸਿਸਟਮ ਹੈ, ਉਹਦੇ ਬਾਰੇ ਗੱਲ ਆਪਾਂ ਕਰਾਂਗੇ। ਅਤੇ ਸਵੇਰੇ ਆਪਾਂ ਥੋੜ੍ਹੀ ਜਿਹੀ ਗੱਲ ਉਹਦੇ ਬਾਰੇ ਕੀਤੀ ਵੀ ਸੀਗੀ, ਅਤੇ ਨਾਲ ਦੇ ਨਾਲ ਉਹਦੇ ਬਾਰੇ ਤਾਂ ਚਲੋ ਆਪਾਂ ਗੱਲ ਜਿਹੜੀ ਕਰਨੀ ਸੀਗੀ। ਅਤੇ ਉਸ ਦੌਰਾਨ ਦੁਪਹਿਰੇ ਇੱਕ ਹੋਰ ਵੱਡਾ ਜਿਹੜਾ ਪਰਦਾਫਾਸ਼ ਪੀਲ ਪੁਲਿਸ ਨੇ ਕੀਤਾ, ਜਿਸ ਨੇ ਸਾਰਿਆਂ ਨੂੰ ਸਾਨੂੰ ਹਿਲਾ ਕੇ ਰੱਖ ਦਿੱਤਾ, ਸ਼ੌਕ ਦੇ ਵਿੱਚ ਪਾ ਦਿੱਤਾ। ਕਿਉਂਕਿ $25 ਮਿਲੀਅਨ ਦੀ ਡਰੱਗ ਜਿਹੜੀ ਹੈ, ਅੱਜ ਪੀਲ ਪੁਲਿਸ ਨੇ ਇੱਕ ਆਪਰੇਸ਼ਨ ਚਕੈਰਟਸ ਕਰਕੇ ਜਿਹੜਾ ਕੀਤਾ, ਔਰ ਉਹਦੇ ਵਿੱਚ $25 ਮਿਲੀਅਨ ਦੀ ਡਰੱਗ ਜਿਹੜੀ ਹੈ ਰਿਕਵਰ ਕੀਤੀ। ਕੋਕੇਨ 13-13.5 ਮਿਲੀਅਨ ਦੀ, ਮੈਥ 10 ਮਿਲੀਅਨ ਦੀ, ਅਤੇ ਇੱਕ ਹੋਰ ਡਰੱਗ ਹੈ, ਤੁਹਾਨੂੰ ਦਿਖਾਉਂਦੇ ਆ ਨਾਲ ਨਾਲ ਤਸਵੀਰਾਂ ਵੀ ਲਗਾ ਕੇ, ਜਿਹੜੇ ਬੰਦੇ ਫੜੇ ਗਏ ਆ। ਅਤੇ
ਪੁਲਿਸ ਨੇ ਵੀ ਕੀ ਕਿਹਾ, ਸਾਰੀ ਗੱਲਬਾਤ ਤੁਹਾਨੂੰ ਦਿਖਾਵਾਂਗੇ ਵੀ, ਨਾਲ ਸੁਣਾਵਾਂਗੇ ਵੀ, ਐਕਸਪਲੇਨ ਵੀ ਕਰਾਂਗੇ, ਡੀਕੋਡ ਕਰਾਂਗੇ ਕੀ ਪੁਲਿਸ ਨੇ ਕਿਹਾ। ਤੇ ਆਪਰੇਸ਼ਨ ਇਹ ਚਲਾਇਆ ਗਿਆ ਜਿਹੜਾ ਜ਼ਕੈਰਟਸ, ਇਹ ਤਕਰੀਬਨ 11 ਮਹੀਨੇ ਚੱਲਿਆ, ਜਿਹਦੇ ਵਿੱਚ USA ਦੀ ਪੁਲਿਸ ਨੂੰ ਨਾਲ ਲੈ ਕੇ ਇਹ ਆਪਰੇਸ਼ਨ ਚਲਾਇਆ ਗਿਆ। ਅੱਜ ਸਵੇਰੇ ਤਕਰੀਬਨ 10:30 ਵਜੇ ਪੁਲਿਸ ਨੇ ਕਾਨਫਰੰਸ ਕਰਕੇ ਸਾਰੀ ਜਾਣਕਾਰੀ ਦਰਸ਼ਕਾਂ ਨੂੰ, ਮੀਡੀਆ ਨੂੰ ਦਿੱਤੀ, ਔਰ ਜਿਸ ਤੋਂ ਬਾਅਦ ਅੱਗ ਵਾਂਗ ਸੋਸ਼ਲ ਮੀਡੀਆ ਦੇ ਉੱਪਰ ਇਹ ਫੋਟੋਆਂ ਜਿਹੜੀਆਂ ਫੈਲ ਗਈਆਂ, ਇਹ ਲਿੰਕ ਵੀਡੀਓ ਕਲਿੱਪ ਫੈਲ ਗਏ, ਕਿਉਂਕਿ ਇੱਕ ਹੋਰ ਵੱਡਾ ਕਾਰਨ, ਜਿੱਥੇ ਡਰੱਗ $25 ਮਿਲੀਅਨ ਦੀ ਹੈ, ਇੰਡੀਅਨ ਪਤਾ ਕਿੰਨੇ ਬਣਦੇ ਆ, ਬਸੰਤ ਤਾਂ ਕੈਲਕੂਲੇਟ ਕਰਨ ਲੱਗਿਆ ਵੀ ਸਾਡੀ ਜ਼ਬਾਨ ਨੂੰ ਵਾਲ ਆ ਗਿਆ, ਸਮਝਣ ਲੱਗਿਆ ਔਖਾ ਹੋ ਗਿਆ। 250 ਲੱਖ 250 ਲੱਖ ਰੁਪੀਜ਼, $25 ਮਿਲੀਅਨ ਨੂੰ ਤੁਸੀਂ ਜਦੋਂ ਇੰਡੀਅਨ ਨਾਲ ਕਰਦੇ ਹੋ ਤਾਂ 250 ਲੱਖ ਰੁਪੀਜ਼ ਅਮਾਊਂਟ ਜਿਹੜੀ ਹੈ ਇਹ ਬਣ ਗਈ। ਅਤੇ ਉਸ ਤੋਂ ਵੀ ਤਾਂ ਵਾਲੀ ਗੱਲ ਇਹ ਹੈ, ਉਸ ਤੋਂ ਵੀ ਸ਼ੌਕਿੰਗ ਹੈਰਾਨੀ ਵਾਲੀ ਗੱਲ ਇਹ ਹੈ ਕਿ ਜਿਹੜੇ 2 ਬੰਦੇ ਇਨਵੋਲਵ ਹੈ, ਜਿਹੜੇ ਉਹ 2 ਬੰਦੇ ਇਨਵੋਲਵ ਹੈ ਭਾਈ ਸਾਹਿਬ, ਇਹ ਨਹੀਂ ਜਿਹੜੇ ਫੜੇ ਗਏ ਆ 5, ਉਹ ਤਾਂ ਹੈ ਹੀ ਹੈ, ਜਿਹੜੇ ਮੇਨ ਕਰਤਾ ਧਰਤਾ, ਜਿਹੜੇ ਇਸ ਸਾਰੇ ਐਡੇ ਵੱਡੇ ਤਾਮਝਾਮ ਦਾ, ਜਿਨ੍ਹਾਂ ਨੇ ਸਾਰੀ ਪਲੈਨਿੰਗ ਕੀਤੀ, ਸਾਰੀ ਸਾਜ਼ਿਸ਼ ਕੀਤੀ, ਉਹ ਹੈਗੇ ਆ ਜੀ, ਇੱਕ ਤਾਂ ਟਰਾਂਸਪੋਰਟਰ ਨੇ, ਅਤੇ ਉਹ ਟਰਾਂਸਪੋਰਟਰ ਵੀ ਜਿਹੜੇ ਆ ਨਾਰਥ ਕਿੰਗ ਲੌਜਿਸਟਿਕ ਸਟੀਲ ਦੇ ਉੱਪਰ ਮਿਲਟਨ ਦੇ ਵਿੱਚ ਹੈ। ਕਿਆਸ ਰਾਈਆਂ ਤਾਂ ਇਹੀ ਹੈ, ਸ਼ਾਇਦ ਉਹ ਪੰਜਾਬੀ ਹੀ ਨੇ, ਬਟ ਜਿਹੜਾ ਉਹਨਾਂ ਦੇ ਨਾਲ ਦੂਜਾ ਭਾਈਵਾਲ ਹੈ, ਉਹ ਜਿਹੜਾ ਭਾਈਵਾਲ ਹੈ ਉਹ ਹੈਗਾ ਹੈ ਜੀ ਫਰੈਂਡਸ ਫਰਨੀਚਰ ਵਾਲੇ। ਹੁਣ ਤੁਸੀਂ ਮੇਰੇ ਕੰਨੀ ਝਾਕ ਰਹੇ ਹੋਗੇ ਵੀ ਇੰਨਾ ਇਹਨੇ ਫਰੈਂਡਸ ਫਰਨੀਚਰ 'ਤੇ ਕਿਉਂ ਟਕਾ ਕੇ ਕਿਹਾ। ਦੇਖੋ ਜੀ, ਇਹ ਮੈਂ ਨਹੀਂ ਕਿਹਾ, ਇਹ ਪੁਲਿਸ ਨੇ ਕਿਹਾ, ਅਤੇ ਉਸ ਤੋਂ ਬਾਅਦ ਮੈਂ ਆਪਣੀ ਡਿਊਟੀ ਨਿਭਾ ਰਿਹਾ, ਮੇਰੀ ਜ਼ਿੰਮੇਵਾਰੀ ਹੈ ਕਿ ਇੱਕ ਮੀਡੀਆ ਵਾਲਾ ਹੋਣ ਦਾ, ਅਤੇ ਮੈਂ ਤੁਹਾਨੂੰ ਦੱਸਦਾ ਇਹਦੇ ਬਾਰੇ। ਇਹ ਫਰੈਂਡਸ ਫਰਨੀਚਰ ਦਾ ਉਹਨਾਂ ਨੇ ਐਡਰੈਸ ਵੀ ਦਿੱਤਾ ਪੁਲਿਸ ਵਾਲਿਆਂ ਨੇ, 2835 ਅਰਜੈਂਟੀਆ ਰੋਡ, ਮਿਸੀਸਾਗਾ। ਇਨਵੋਲਵ ਨੇ, ਫੋਟੋਆਂ ਦਿਖਾਉਂਦੇ ਆ ਵੀ, ਨਾਲ ਵੀਡੀਓ ਵੀ ਦਿਖਾਓ ਇਹਨਾਂ ਨੂੰ ਕੀ ਹੋਇਆ ਉੱਥੇ। ਅਤੇ ਇਹ ਫਰੈਂਡਸ ਫਰਨੀਚਰ ਨਾ ਅਸਲ ਦੇ ਵਿੱਚ ਇਹ ਬੜਾ ਜਿਹਨੂੰ ਅਸੀਂ ਕਹਿੰਦੇ ਆ ਨਾ ਵੀ ਪੋਪੂਲਰ ਹੈ ਇਨ ਦ ਟਾਊਨ, ਸਿਟੀ ਦੇ ਵਿੱਚ, ਬਰੈਂਪਟਨ ਸਿਟੀ ਦੇ ਵਿੱਚ। ਇਹ ਜਿਹੜਾ ਫਰੈਂਡਸ ਫਰਨੀਚਰ ਹੈ, ਇਹਦਾ ਬੋਲਬਾਲਾ ਹੈਗਾ, ਮਤਲਬ ਇਹ ਲੋਕਾਂ ਨੂੰ ਪਤਾ ਹੈਗਾ। ਆ ਹੁਣੇ 5 ਮਿੰਟ ਪਹਿਲਾਂ ਇੱਕ ਗਰੁੱਪ ਦੇ ਵਿੱਚ ਕਈ ਲੋਕ ਰਿਪਲਾਈ ਕਰ ਰਹੇ ਸੀਗੇ, ਰਿਪਲਾਈ ਪਤਾ ਕੀ ਕਰ ਰਹੇ ਸੀ, ਕਹਿੰਦੇ ਵੀ ਜਿਹੜੇ ਫਰੈਂਡਸ ਫਰਨੀਚਰ ਵਾਲੇ ਆ $25 ਮਿਲੀਅਨ ਦੇ ਇਸ ਡਰੱਗ ਰੈਕਟ ਦੇ ਵਿੱਚ ਫੜੇ ਗਏ ਆ। ਇਹਨਾਂ ਨੇ ਲੋਕ ਰਿਪਲਾਈ ਕਰ ਰਹੇ ਆ, ਕਹਿੰਦੇ ਵੀ ਤਾਂ ਹੀ 5000 ਵਾਲਾ ਜਿਹੜਾ ਬੈੱਡ ਸੈੱਟ ਹੁੰਦਾ ਸੀ, ਸੋਫੇ ਹੁੰਦੇ ਸੀ ਜਿਹੜੇ $5000 ਵਾਲੇ, ਇਹ ਤਾਂ ਹੀ ਕਹਿੰਦੇ 2000 2500 ਦੇ ਵਿੱਚ ਵਿਕਦੇ ਰਹੇ ਆ। ਅਤੇ ਜਿਹੜੇ ਇੱਕ ਤਾਂ ਸਾਡੇ ਉਹਨਾਂ ਵਿੱਚ ਸਿੰਘ ਸਾਹਿਬ ਬੜਾ ਇੱਕ ਪੱਗ ਬੰਨ੍ਹ ਕੇ ਰੱਖਦੇ ਆ, ਦਾੜੀ ਕੱਟੀ ਹੋਈ ਆ, ਉਹ ਸਾਰੇ ਮੀਡੀਆ ਹਾਊਸਿਸ ਦੇ ਵਿੱਚ ਜਾਂਦੇ ਆ, ਬੜਾ ਉਹਨਾਂ ਦਾ ਇੱਕ ਬੜਾ ਵੱਖਰਾ ਜਿਹਾ ਸਟਾਈਲ ਵੀ ਹੈ। ਪਤਾ ਨਹੀਂ ਹੁਣ ਉਹਨਾਂ ਦੀ ਕਿੰਨੀ ਕੁ ਇਨਵੋਲਵਮੈਂਟ ਹੈ, ਕਿੰਨੀ ਕੁ ਨਹੀਂ, ਕਿਉਂਕਿ ਫਰੈਂਡਸ ਫਰਨੀਚਰ ਬਹੁਤ ਸਾਰੇ ਨੇ ਅਤੇ ਬਹੁਤ ਸਾਰੇ ਜਿਹੜੀਆਂ ਬ੍ਰਾਂਚਾਂ ਨੇ ਇਹਨਾਂ ਦੀਆਂ, ਅਤੇ ਬੋਲਬਾਲਾ ਜ਼ਰੂਰ ਹੈ। ਕਿਉਂਕਿ ਜਿਹੜੇ ਲੋਕ ਤੁਸੀਂ ਬਰੈਂਪਟਨ 'ਚ ਰਹਿੰਦੇ ਹੋ, ਰੇਡੀਓ ਸੁਣਦੇ ਹੋ, ਕੋਈ ਵੀ ਰੇਡੀਓ, ਕੋਈ ਵੀ XYZ ਤੁਸੀਂ ਲਾ ਲਓ ਗੱਡੀ ਦੇ ਵਿੱਚ, ਮੈਂ ਕਿਸੇ ਇੱਕ ਦਾ ਨਾਮ ਨਹੀਂ ਲੈਂਦਾ, ਜਿੰਨੇ ਵੀ ਚੱਲਦੇ ਆ, ਵੱਡਾ ਹੈ, ਛੋਟਾ, AM ਹੈ, ਚਾਹੇ FM ਹੈ, ਸਾਰਿਆਂ ਦੇ ਉੱਪਰ ਇਹਨਾਂ ਦੀ ਬੜੀ ਚਰਚਾ ਰਹਿੰਦੀ ਹੈ, ਐਡਾਂ ਚੱਲਦੀਆਂ ਰਹਿੰਦੀਆਂ, ਲਾਈਵ ਔਨ ਲੋਕੇਸ਼ਨ ਵੀ ਕਈ ਮੀਡੀਆ ਵਾਲੇ ਇਹਨਾਂ ਦੇ ਉੱਥੇ ਜਾ ਕਰਦੇ ਆ। ਮੈਂ ਬੜਾ ਸ਼ਿਓਰ ਹਾਂ ਅੱਜ ਜਿਹੜੇ ਲਾਈਵ ਔਨ ਲੋਕੇਸ਼ਨ ਜਾ ਕੇ ਫਰੈਂਡਸ ਫਰਨੀਚਰ ਦੇ ਕਰਦੇ ਸੀਗੇ, ਉਹ ਅੱਜ ਸ਼ੌਕ ਦੇ ਵਿੱਚ ਹੋਣਗੇ ਵੀ ਅਸੀਂ ਕਿਹਨਾਂ ਨਾਲ ਕੰਮ ਕਰ ਰਹੇ ਸੀਗੇ। ਅਤੇ ਸਾਡੇ ਮੀਡੀਆ ਹਾਊਸ ਦੇ ਉੱਪਰ ਮੈਂ ਸੁਣੂੰਗਾ ਉਹ ਰੇਡੀਓ, ਮੈਂ ਅਕਸਰ ਅੱਗੇ ਵੀ ਜ਼ਿਕਰ ਕੀਤਾ, ਅੱਜ ਨਹੀਂ ਪਰ ਮੈਂ ਕਰਨਾ, ਉਹ ਰੇਡੀਓ ਦਾ ਅੱਜ ਨਹੀਂ ਨਾਮ ਲੈਣਾ, ਪਰ ਉਹ ਬੜਾ ਜਾ ਕੇ ਉਹਨਾਂ ਦਾ ਪ੍ਰੋਗਰਾਮ ਹੈ ਸਪੈਸ਼ਲ, ਉਹ ਜਾਂਦੇ ਆ ਇੱਦਾਂ ਲੋਕੇਸ਼ਨਾਂ ਦੇ ਉੱਪਰ ਅਤੇ ਲਾਈਵ ਕਰਦੇ ਆ। ਇਸ ਤੋਂ ਇਲਾਵਾ ਜਿੰਨੇ ਵੀ AM ਚੱਲਦੇ ਆ, ਜਿੰਨੇ ਵੀ FM ਚੱਲਦੇ ਆ, ਹਿੰਦੀ ਅਤੇ ਪੰਜਾਬੀ ਖਾਸ ਕਰਕੇ, ਉੱਥੇ ਇਹਨਾਂ ਦਾ ਬੜਾ ਬੋਲਬਾਲਾ ਹੈ।
ਇਹ ਛੱਡੋ, ਇਹ ਖੁਦ ਵੀ ਕਰਦੇ ਰਹੇ ਆ ਸ਼ੋਅ, ਜਿੱਥੇ ਤੱਕ ਮੈਨੂੰ ਲੱਗਦਾ ਵਾ ਜੇ ਇਹ ਉਹੀ ਫਰੈਂਡਸ ਫਰਨੀਚਰ ਹੈ, ਜੇ ਉਹੀ ਬੰਦੇ ਨੇ, ਤਾਂ ਸ਼ਾਇਦ ਤੁਸੀਂ ਵੀ ਕਿਸੇ ਨਾ ਕਿਸੇ ਰੇਡੀਓ 'ਤੇ, ਮੈਨੂੰ ਲੱਗਦਾ ਮੈਂ ਇਹਨਾਂ ਦੀ 1-2 ਵਾਰ ਆਵਾਜ਼ ਸੁਣੀ ਹੈ। ਕਈ ਵਾਰ ਵੀਕਐਂਡ 'ਤੇ ਆਪਾਂ ਘਰੋਂ ਬਾਹਰ ਮੈਂ ਨਿਕਲਦਾ, ਰੇਡੀਓ ਲਾ ਲਈਦਾ ਕੋਈ ਵੇਲੇ ਜਿਹੜਾ ਰੇਡੀਓ ਮੈਂ ਸੁਣਦਾ ਉਹਦਾ ਤਾਂ ਮੈਨੂੰ ਚਲੋ ਪਤਾ ਹੈ ਵੀ ਕਿਹੜਾ ਕਿੰਨੇ ਵਜੇ ਆਉਂਦਾ, ਕਿਉਂਕਿ ਉਹ ਵਧੀਆ ਹੋਸਟ ਨੇ, ਪੜ੍ਹੇ ਲਿਖੇ ਹੋਸਟ ਨੇ, ਉਹ ਬੜੇ ਐਕਸਪੀਰੀਅੰਸ ਨੇ ਮੇਰੀ ਨਿਗਾਹ ਦੇ ਵਿੱਚ, ਅਤੇ ਉਹਨਾਂ ਦਾ ਚਲੋ ਮੈਨੂੰ ਫਿਰ ਵੀ ਕੁਛ ਆਈਡੀਆ ਹੈਗਾ ਵੀ ਕਿਹੜੇ ਵੇਲੇ ਖਬਰਾਂ ਆਉਂਦੀਆਂ, ਕਿਹੜੇ ਵੇਲੇ ਉੱਥੇ ਕਿਹੜਾ ਬੰਦਾ ਬੋਲ ਰਿਹਾ ਹੁੰਦਾ। ਬਾਕੀ ਰੇਡੀਓ ਦਾ ਮੈਨੂੰ ਪਤਾ ਨਹੀਂ, FM AM ਦਾ ਵੀ ਕਿਹਦਾ ਕਿੰਨੇ ਵਜੇ ਕਿੱਥੇ ਪ੍ਰੋਗਰਾਮ ਆਉਂਦਾ, ਪਰ ਮੈਂ ਇਹਨਾਂ ਦੀ ਆਵਾਜ਼ ਬਹੁਤ ਸੁਣੀ ਹੈ, ਫਰੈਂਡਸ ਫਰਨੀਚਰ ਵਾਲਿਆਂ ਦੀ। ਉਹ ਬੰਦੇ ਪਰਟੀਕੂਲਰ ਤਾਂ ਪਤਾ ਨਹੀਂ ਮੈਨੂੰ ਕਿਹੜੇ, ਬਟ ਫਰੈਂਡਸ ਫਰਨੀਚਰ ਤੁਹਾਨੂੰ ਵੀ ਪਤਾ। ਲੋਕ ਸੱਚੀ ਹੁਣ ਤਾਂ ਗਰੁੱਪਾਂ 'ਚ ਦੱਸ ਰਹੇ, ਹੁਣ ਮੈਂ ਉਹ ਗਰੁੱਪ ਦਾ ਸਕਰੀਨਸ਼ਾਟ ਲਗਾ ਕੇ ਨਹੀਂ ਦਿਖਾ ਸਕਦਾ, ਬਟ ਲੋਕ ਖੁਦ ਗਰੁੱਪ 'ਚ ਰਿਪਲਾਈ ਕਰ ਰਹੇ ਆ ਵੀ ਇਹ ਉਹੀ ਫਰੈਂਡਸ ਫਰਨੀਚਰ ਹੈ ਜਿਹੜੇ 5000 ਦਾ ਸੋਫਾ ਸੈੱਟ 2000 'ਚ ਦੇ ਦਿੰਦੇ ਸੀਗੇ, ਔਰ ਜਿੱਥੇ ਤੱਕ ਸਾਨੂੰ ਲੱਗ ਰਿਹਾ ਇਹ ਉਹੀ ਨੇ। ਸੋ ਪੂਰੀ ਖਬਰ ਇੰਗਲਿਸ਼ ਦੇ ਵਿੱਚ ਤਾਂ ਬੜੀ ਵੱਡੀ ਹੈ, ਅਤੇ ਮੈਂ ਤੁਹਾਨੂੰ ਥੋੜ੍ਹੀ ਜਿਹੀ ਪੰਜਾਬੀ 'ਚ ਵੀ ਪੜ੍ਹ ਕੇ ਦੱਸ ਦਿੰਦਾ ਕਿ ਜਿਹੜਾ ਜ਼ੂਕੈਰਟਸ ਆਪਰੇਸ਼ਨ ਚਲਾਇਆ ਗਿਆ, ਜਿਹਦੇ ਵਿੱਚ 25 ਮਿਲੀਅਨ ਤੋਂ ਵੱਧ ਨਸ਼ਾ ਬਰਾਮਦ ਕੀਤਾ ਗਿਆ, ਅਤੇ ਇਹਨਾਂ ਦੇ ਵਿੱਚ ਜਿਹੜੇ 3 ਬੰਦੇ ਪੰਜਾਬੀ ਨੇ ਅਤੇ ਟੋਟਲ 5 ਗ੍ਰਿਫਤਾਰ ਚਾਰਜ ਹੋਏ ਨੇ। ਚਾਰਜ ਵੀ ਮੈਂ ਦੱਸ ਦੇਣਾ ਕਿਹੜੇ ਕਿਹੜੇ ਲੱਗੇ ਨੇ, ਅਤੇ ਇਸ ਤੋਂ ਇਲਾਵਾ ਬਰੈਂਪਟਨ ਦਾ ਮੈਂ ਵੀ ਦੱਸ ਦੇਣਾ ਕਿਹੜਾ ਕਿੱਥੋਂ ਆ ਬੰਦਾ। ਇੰਗਲਿਸ਼ CP24 ਨੇ ਬੜੀ ਡੀਟੇਲਡ ਨਿਊਜ਼ ਲਿਖੀ ਹੈ ਇਹਦੇ ਉੱਪਰ। ਮੈਂ ਵੇਟ ਕਰ ਰਿਹਾ ਸੀ ਕਿ ਤੁਹਾਨੂੰ ਲਾਈਵ ਆ ਕੇ ਦੱਸਾਂਗੇ, ਬੜੇ ਓਪਨ ਤਰੀਕੇ ਨਾਲ ਖਬਰ ਤੁਹਾਡੇ ਕੋਲ ਵੀ ਪਹੁੰਚ ਗਈ ਹੋਣੀ ਆ, ਟੁੱਟਵੀਂ ਤਾਂ ਪਹੁੰਚ ਗਈ ਹੋਣੀ ਆ, ਪਰ ਪੂਰੀ ਡਿਟੇਲ ਤੁਹਾਨੂੰ ਮੈਂ ਦਊਂਗਾ, ਅਸੀਂ ਦੇਵਾਂਗੇ, ਕੈਨੇਡੀਅਨ ਸਾਥ ਦੇਵੇਗਾ। ਸੋ ਬਰੈਂਪਟਨ ਤੋਂ ਜਸਪ੍ਰੀਤ ਸਿੰਘ ਉਮਰ 28 ਸਾਲ, ਮਿਸੀਸਾਗਾ ਤੋਂ ਰਵਿੰਦਰ ਬੋਪਰਾਏ ਉਮਰ 27 ਸਾਲ, ਕੈਲਡਨ ਤੋਂ ਗੁਰਦੀਪ ਗਾਖਲ ਉਮਰ 38 ਸਾਲ, ਅਤੇ ਅਖਲੀਲ ਅਮੀਨ ਜਿਹੜੇ ਆ 46 ਸਾਲ ਇਹਨਾਂ ਦੀ ਉਮਰ ਹੈ। ਅਤੇ ਰਿਚਮੌਂਡ ਹਿੱਲ ਤੋਂ ਇਹ ਬੰਦਾ ਮੈਨੂੰ ਚਾਈਨੀਜ਼ ਉਸ ਤਰ੍ਹਾਂ ਦੀ ਕੋਈ ਕਮਿਊਨਿਟੀ ਦਾ ਲੱਗ ਰਿਹਾ, ਨਾਟ ਐਗਜ਼ੈਕਟਲੀ ਚਾਈਨੀਜ਼ ਵੀ ਨਹੀਂ ਲੱਗ ਰਿਹਾ, ਬਟ ਇਹਦੇ ਬਾਰੇ ਵੀ ਤੁਹਾਨੂੰ ਦੱਸ ਦਿੰਦੇ ਹਾਂ। ਰੇ ਵਿਪ ਉਮਰ 27 ਸਾਲ, ਉਹ ਵਾਲੀ ਫੋਟੋ ਵੀ ਦਿਖਾਓ ਜਿਹੜੀ ਜਿਨ੍ਹਾਂ 'ਚ 5 ਚਿਹਰੇ ਨੇ। ਅਤੇ ਉਸ ਤੋਂ ਇਹਨਾਂ ਦੀ ਜਿਹੜੀ ਬਰਾਮਦਗੀ ਹੋਈ ਹੈ ਇਹਨਾਂ ਦੇ ਬਿਜ਼ਨਸ ਤੋਂ ਹੋਈ ਹੈ, ਬਿਜ਼ਨਸ ਅਦਾਰਿਆਂ ਤੋਂ ਹੋਈ ਹੈ, ਜਿਵੇਂ ਸਾਡਾ ਦਫ਼ਤਰ ਹੈ, ਤੁਹਾਡਾ ਦਫ਼ਤਰ ਹੈ, ਤੁਹਾਡੀ ਕੋਈ ਬਿਲਡਿੰਗ ਹੈ, ਤੁਹਾਡੀ ਕੋਈ ਟਰਾਂਸਪੋਰਟ ਆਫਿਸ ਹੈ, ਤੁਹਾਡਾ ਕੋਈ ਯਾਰਡ ਹੈ, ਤੁਹਾਡਾ ਕੋਈ ਵੇਅਰ ਹਾਊਸ ਹੈ, ਉੱਥੋਂ ਰਿਕਵਰੀ ਜਿਹੜੀ ਇਹਨਾਂ ਦੀ ਹੋਈ ਹੈ, ਜੋ ਪੁਲਿਸ ਨੇ ਜਾਣਕਾਰੀ ਦਿੱਤੀ ਹੈ। ਅਤੇ ਜਿਨ੍ਹਾਂ ਦੇ ਵਿੱਚੋਂ ਮਿਲਟਨ ਦੇ ਵਿੱਚ ਨਾਰਥ ਕਿੰਗ ਲੌਜਿਸਟਿਕਸ ਜਿਹੜੀ ਟਰੱਕਿੰਗ ਕੰਪਨੀ ਹੈ, ਉਹ 50 ਸਟੀਲਜ਼ ਐਵੇਨਿਊ ਮਿਲਟਨ ਦੇ ਵਿੱਚ, ਅਤੇ ਮਿਸੀਸਾਗਾ ਨਾਲ ਜਿਹੜੇ ਜੁੜੇ ਹੋਏ ਮੈਂ ਨਾਮ ਦੱਸਿਆ ਜੀ ਤੁਹਾਨੂੰ। ਫਰੈਂਡਸ ਫਰਨੀਚਰ ਪੁਲਿਸ ਨੇ ਐਡਰੈਸ ਵੀ ਦਿੱਤਾ, ਉਹ ਪਿੱਛੇ ਫੋਟੋਆਂ ਵੀ ਆ ਰਹੀਆਂ, ਕੱਲੀਆਂ ਫੋਟੋਆਂ ਵੀ ਦਿਖਾਉਣਾ ਤੁਹਾਨੂੰ, ਅਤੇ ਵੈਸੇ ਤੁਸੀਂ ਦੇਖ ਵੀ ਲਈਆਂ, ਫਿਰ ਵੀ ਤੁਹਾਨੂੰ ਦਿਖਾ ਦਿੰਦੇ ਹਾਂ। 2835 ਅਰਜੈਂਟੀਆ ਰੋਡ ਮਿਸੀਸਾਗਾ। ਪੁਲਿਸ ਨੇ ਜਿਹੜਾ ਦੱਸਿਆ ਜੀ 11 ਮਹੀਨੇ ਆਪਰੇਸ਼ਨ ਚੱਲਿਆ। ਟੋਟਲ ਡਰੱਗ ਜਿਹੜੀ ਓਵਰਆਲ ਇਕੱਠੀ ਕੀਤੀ ਗਈ ਹੈ 11 ਮਹੀਨਿਆਂ ਦੇ ਵਿੱਚ, ਇਹ ਲਾਰਜੈਸਟ ਰਹੀ ਹੈ। ਜਿਹੜੀ ਅੱਜ 25 ਮਿਲੀਅਨ ਦੀ ਇਹ ਦਿਖਾਈ ਹੈ, ਇਹ ਲਾਰਜੈਸਟ ਹੈ, ਹੁਣ ਤੱਕ ਦੀ ਲਾਰਜੈਸਟ ਹੈ। ਅਤੇ ਉਹ ਟੋਟਲ 1 ਸਾਲ ਦੇ ਵੀ ਤੁਹਾਨੂੰ ਦੱਸ ਦਿੰਦੇ ਹਾਂ। ਟੋਟਲ ਜਿਹੜੀ ਆਪਰੇਸ਼ਨ ਦੇ ਵਿੱਚ ਫੜੀ ਗਈ ਆ, ਆਹ ਦੇਖੋ ਜੀ ਚਿਹਰੇ, ਜਿਹੜੀ ਆਪਰੇਸ਼ਨ ਦੇ ਵਿੱਚ ਫੜੀ ਗਈ ਹੈ ਉਹ ਹੈਗਾ ਜੀ 182 ਕਿਲੋ ਮੈਥ ਫੈਟਾਮਾਈਨ। ਤੁਹਾਨੂੰ ਦੱਸਦੇ ਹਾਂ, ਅਸੀਂ ਆਪਣਾ ਪੰਜਾਬ ਬੜਾ ਭੰਡ ਲਿਆ, ਉੜਤਾ ਪੰਜਾਬ ਵਰਗੀਆਂ ਫਿਲਮਾਂ ਬਣਾ ਲਈਆਂ, ਅਤੇ ਕਹਿੰਦੇ ਜੀ ਪੰਜਾਬ 'ਚ ਬੜਾ ਨਸ਼ਾ, 70% ਪੰਜਾਬੀ ਨਸ਼ਾ ਕਰਦੇ ਆ। ਮੈਨੂੰ ਨਹੀਂ ਲੱਗਦਾ ਵੀ ਪੰਜਾਬੀਆਂ ਨੂੰ ਪਤਾ ਹੋਊਗਾ ਵੀ ਮੈਥਮੈਟਾਈਨ ਕੀ ਹੁੰਦਾ। ਬੜੇ ਘੱਟ ਹੋਣਗੇ, 1-2% ਕੋਈ ਪੜ੍ਹੇ ਲਿਖੇ ਹੋਣਗੇ ਜਿਨ੍ਹਾਂ ਨੂੰ ਸ਼ਾਇਦ ਪਤਾ ਹੋਵੇ ਵੀ ਮੈਥ ਵੀ ਕੋਈ ਨਸ਼ਾ ਹੁੰਦਾ। ਸੋ ਪੰਜਾਬ ਨੂੰ ਨਾ ਭੰਡਿਆ ਕਰੋ, ਨਾ ਕਿਹਾ ਕਰੋ ਵੀ ਪੰਜਾਬੀ ਨਸ਼ੇੜੀ ਆ। ਪੰਜਾਬ 'ਚ ਨਸ਼ਾ ਬਹੁਤ ਆ, ਜਿੰਨਾ ਟੋਟਲ ਮੈਨੂੰ ਲੱਗਦਾ ਪੰਜਾਬ ਦੇ ਵਿੱਚ ਲੋਕਾਂ ਨੇ ਨਸ਼ਾ ਕੀਤਾ ਹੋਣਾ, ਅੱਜ ਉਹਨਾਂ ਨੇ ਫੜ ਲਿਆ। ਅਤੇ ਮੈਥ ਪਤਾ ਕਿੰਨੇ ਕਿਲੋ ਆ? 182 ਕਿਲੋ ਹੈ, 182 ਕਿਲੋ, 182 ਕਿਲੋਗ੍ਰਾਮ ਮੈਥ। ਪਤਾ ਥੋੜ੍ਹਿਆਂ ਨੂੰ ਤਾਂ ਸ਼ਾਇਦ ਜਿਹੜੇ ਹੁਣ ਵੀ ਦੇਖ ਰਹੇ ਹੋਣਗੇ ਕਮੈਂਟ ਕਰਕੇ ਦੱਸੇ ਤੁਹਾਨੂੰ ਪਤਾ ਮੈਥ ਕੀ ਹੈ, ਕਿੱਦਾਂ ਦਾ ਨਸ਼ਾ। ਜਿਹੜਾ ਮੈਥ ਨਸ਼ਾ ਉਹ ਕੀ ਬੰਦੇ ਦੀ ਹਾਲਤ ਕਰ ਦਿੰਦਾ, ਠੀਕ ਹੈ ਜੀ। ਅਤੇ ਮੈਥ ਬੰਦਾ ਜਿਹੜਾ ਇਹ ਨਸ਼ਾ ਕਰ ਲਵੇ ਅਤੇ ਕਿੰਨੇ ਦਿਨ ਸੁਰਤ ਨਹੀਂ ਆਉਂਦੀ, ਅਤੇ ਇਹਦੇ ਕਿੰਨੇ ਬੁਰੇ ਇਫੈਕਟਸ ਨੇ, ਕਿੰਨਾ ਬੁਰੇ ਤਰੀਕੇ ਦੇ ਨਾਲ ਇਹ ਸਰੀਰ ਨੂੰ ਖ਼ਤਮ ਕਰ ਦਿੰਦਾ। ਸਰੀਰ ਦੀ ਹਾਲਤ ਕੀ ਹੁੰਦੀ ਆ, ਤੁਸੀਂ ਗੂਗਲ ਕਰ ਲਿਓ, ਮੈਂ ਇਸ ਚੈਨਲ 'ਤੇ ਲਾਈਵ 'ਚ ਫੋਟੋਆਂ ਨਹੀਂ ਲਾ ਸਕਦਾ,
ਤੁਸੀਂ ਗੂਗਲ ਕਰਕੇ ਦੇਖੋ ਵੀ ਜਿਹੜਾ ਮੈਥ ਐਡਿਕਟ ਹੁੰਦਾ ਨਾ, ਜਿਹੜਾ ਮੈਥਫਟਾਮਾਈਨ ਨਸ਼ਾ ਜਿਹੜਾ ਕਰਦਾ ਉਹਦੇ ਸਰੀਰ ਦੀ ਹਾਲਤ ਕੀ ਹੋ ਜਾਂਦੀ ਆ। ਠੀਕ ਹੈ ਨਾ। ਸੋ ਆਪਾਂ ਪੰਜਾਬ ਨੂੰ ਭੰਡਦੇ ਹਾਂ, ਰੱਬ ਦਾ ਵਾਸਤਾ ਪੰਜਾਬ ਸਾਡਾ ਬਹੁਤ ਵਧੀਆ, ਕੈਨੇਡਾ ਵੀ ਬਹੁਤ ਵਧੀਆ, ਪਰ ਜਿਹੜੇ ਜਦੋਂ ਆਪਾਂ ਡਰੱਗ ਦੀ ਗੱਲ ਕਰਦੇ ਹਾਂ ਨਾ, 182 ਕਿਲੋ ਮੈਥ ਫੜੀ ਹੈ ਜੀ, 166 ਕਿਲੋ ਕੋਕੇਨ ਜਿਹਨੂੰ ਆਪਾਂ ਚਿੱਟਾ ਕਹਿ ਦਿੰਦੇ ਹਾਂ, ਹੈ ਨਾ। ਉਹ ਚਲੋ ਹੁਣ ਇੰਡੀਆ ਦੇ ਵਿੱਚ ਵੀ ਆਮ ਹੈ, ਦਿੱਲੀ, ਬੰਬੇ, ਬੰਗਲੌਰ, ਇੰਦੌਰ ਚਲ ਜਾਓ, ਮਹਾਰਾਸ਼ਟਰ ਚਲ ਜਾਓ, ਉਹ ਗੁਜਰਾਤ ਚਲ ਜਾਓ, ਉਹ ਸਾਰੇ ਪਾਸੇ ਮਿਲਦਾ, ਗੋਆ ਚਲੇ ਜਾਓ। ਇੰਡੀਆ ਦੇ ਵਿੱਚ ਕੋਕੇਨ, ਕੋਕ ਇਹ ਬੜਾ ਅਸੀਂ ਆਮ ਕਹਿ ਦਿੰਦੇ ਹਾਂ, ਚਿੱਟਾ ਇਹ ਉੱਥੇ ਮਿਲ ਜਾਂਦਾ। ਇਹ ਸਾਰੇ ਇੰਡੀਆ ਦੇ ਵਿੱਚ, ਈਵਨ ਸਾਰੇ ਵਰਲਡ ਦੇ ਵਿੱਚ ਮਿਲ ਜਾਂਦਾ ਨਸ਼ਾ। ਤੇ 166 ਕਿਲੋ ਬਰਾਮਦ ਹੋਇਆ। 38 ਕਿਲੋ ਕੈਟਾਮਿਨ। ਪਤਾ ਤੁਹਾਨੂੰ ਕੈਟਾਮਿਨ ਕੀ ਆ? ਸੁਣਿਆ ਕਦੀ ਪੰਜਾਬ ਦੇ ਵਿੱਚ ਕੈਟਾਮਿਨ ਲਾ ਕੇ ਮਰ ਗਿਆ ਮੁੰਡਾ? ਸੁਣਿਆ ਕੈਟਾਮਿਨ ਮਿਲ ਰਿਹਾ ਜੀ ਫਲਾਣੀ ਥਾਂ ਤੋਂ? ਸਿਰਫ ਚਿੱਟਾ ਹੀ ਸੁਣਿਆ। ਉਹ ਵੀ ਗਲਤ ਹੈ। ਪੰਜਾਬ ਦੇ ਵਿੱਚ ਵੀ ਜਿੰਨਾ ਨਸ਼ਾ ਜੋ ਵੀ ਹੈ ਸਭ ਉਹ ਵੀ ਮਾੜਾ ਹੀ ਹੈ, ਗਲਤ ਹੀ। ਔਰ ਇਹ ਕੈਮੀਕਲ ਨਸ਼ੇ ਤਾਂ ਬਹੁਤ ਹੀ ਜ਼ਿਆਦਾ ਮਾੜੇ। ਨਸ਼ਾ ਤਾਂ ਔਰਗੈਨਿਕ ਵੀ ਮਾੜਾ, ਕੈਮੀਕਲ ਵੀ ਮਾੜਾ, ਡਰੱਗ ਸਾਰੇ ਹੀ ਮਾੜੇ ਆ। ਪਰ ਇਹ ਜਿਹੜੇ ਆ 3 ਡਰੱਗ ਨੇ ਨਾ ਜੀ, ਮੈਥ, ਕੈਟਾਮਿਨ ਤੇ ਆ ਕੋਕੇਨ, ਇਹ ਤਾਂ ਬਹੁਤ ਘਾਤਕ ਨਸ਼ੇ ਹੈ। ਇਹ ਤਾਂ ਮਤਲਬ ਬੰਦੇ ਨੂੰ ਖਤਮ ਇੱਕ ਹੁੰਦਾ ਵੀ, ਜਿਵੇਂ ਆਪਾਂ ਕੰਪੇਅਰ ਕਰਨੇ ਆ, ਵੈਸੇ ਤਾਂ ਡਰੱਗ ਦਾ ਕੋਈ ਕੰਪੈਰੀਜ਼ਨ ਨਹੀਂ। ਜੇ ਬੰਦਾ ਕੋਈ ਸ਼ਰਾਬ ਪੀਂਦਾ ਉਹ ਫਿਰ ਵੀ ਕੱਢ ਜਾਂਦਾ ਉਮਰ, ਜੇ ਕੋਈ ਭੁੱਖੀ ਫੀਮ ਖਾਂਦਾ ਉਹ ਫਿਰ ਵੀ ਕੰਮ ਕੁਮ ਕਰਦਾ, ਵਾਹਵਾ ਉਮਰ ਕੱਢ ਜਾਂਦਾ। ਇਹ ਤਾਂ ਉਹ ਨਸ਼ੇ ਨੇ ਰੱਬ ਦੁਸ਼ਮਣ ਨੂੰ ਵੀ ਨਾ ਲਾਵੇ। ਔਰ ਜਿਹੜੇ ਕੈਨੇਡੀਅਨਸ ਨੇ ਇਹੀ ਕੰਜ਼ਿਊਮ ਕਰਨਾ ਸੀ। ਇਹ ਤੁਸੀਂ ਦੇਖੋ ਵੀ 182 ਕਿਲੋ, 166 ਕਿਲੋ, 38 ਕਿਲੋ ਤੇ ਟੋਟਲ ਪਤਾ ਨਹੀਂ ਇਹ 300-400 ਕਿਲੋ ਹੋ ਗਿਆ। ਪਹਿਲਾਂ ਵੀ ਬਹੁਤ ਫੜਿਆ ਗਿਆ। ਹੁਣ ਇਹ ਦੇਖੋ ਤੁਸੀਂ, ਇਹ ਫੜ ਲਿਆ, ਇਹ ਜਾਣਾ ਕਿੱਥੇ ਸੀ? ਇਹ ਵਿਕਣਾ ਕਿੱਥੇ ਸੀਗਾ? ਇਹ ਕੈਨੇਡਾ 'ਚ ਹੀ ਵਿਕਣਾ ਸੀ, GTA ਦੇ ਵਿੱਚ ਵਿਕਣਾ ਸੀਗਾ, ਬਰੈਂਪਟਨ ਦੇ ਵਿੱਚ ਵਿਕਣਾ ਸੀਗਾ। ਤੇ ਜਿਹੜਾ ਫੜ ਲਿਆ ਤੇ ਜਿਹੜੇ ਆਲਰੇਡੀ ਲੋਕ ਡਰੱਗ ਕੰਜ਼ਿਊਮ ਕਰ ਰਹੇ ਆ, ਉਹ ਦੱਸੋ ਤੁਸੀਂ ਕਿਹੜੀ ਭਾਅ ਉਹਨਾਂ ਦੇ ਵਿਚਾਰਿਆਂ ਦੇ ਕੀ ਉਹ ਵੀ? ਕਿਉਂਕਿ ਪੁਲਿਸ ਨੇ ਸਪੈਸ਼ਲੀ ਕਿਹਾ, ਥੈਂਕ ਯੂ ਅੰਮ੍ਰਿਤ ਵੀਰੇ, ਥੈਂਕ ਯੂ ਸੋ ਮੱਚ। ਪੁਲਿਸ ਨੇ ਅਪੀਲ ਕੀਤੀ ਹੈ ਕਿਉਂਕਿ ਪੁਲਿਸ ਨੂੰ ਵੀ ਪਤਾ ਵੀ ਇੰਨਾ ਵੱਡੀ ਗਿਣਤੀ 'ਚ ਡਰੱਗ ਫੜ ਲਈ ਹੈ, ਕੋਈ ਕਿਲੋ 2 ਕਿਲੋ ਨਹੀਂ ਫੜੀ, ਇੰਨੀ ਵੱਡੀ ਗਿਣਤੀ 'ਚ ਆ। ਹੁਣ ਜਿਹੜੇ ਲੋਕ ਕੰਜ਼ਿਊਮ ਕਰਦੇ ਆ, ਜਿਹੜੇ ਵੇਚਦੇ ਆ, ਉਹਨਾਂ ਦਾ ਹੁਣ ਔਖਾ ਹੋਣਾ। ਅਤੇ ਇਹ ਐਸੇ ਕੈਮੀਕਲ ਡਰੱਗ ਹੈ ਵੀ ਇਹ ਨਾ ਮਿਲਿਆ ਤਾਂ ਬੰਦੇ ਨੇ ਤੜਫ ਨਾਲ ਮਰ ਜਾਣਾ, ਬੰਦੇ ਨੇ ਤੜਫ ਕੇ ਮਰ ਜਾਣਾ। ਜਿਹੇ ਜਿਹੇ ਡਰੱਗ ਹੈ ਮੈਥ ਵਰਗਾ, ਮੈਥ ਬੰਦੇ ਨੇ ਡਰੱਗ ਲਿੱਤਾ ਹੋਵੇ 2-3 ਦਿਨ ਦਾ ਟ੍ਰਿਪ ਹੈ ਇਹਦਾ, 2-3 ਦਿਨ 4 ਦਿਨ ਸੁਰਤ ਨਹੀਂ ਆਉਂਦੀ ਬੰਦੇ ਨੂੰ। ਐਡੇ ਖਤਰਨਾਕ ਨਸ਼ੇ ਨੇ ਇਹ। ਅਤੇ ਮੈਂ ਸਲੂਟ ਕਰਦਾ ਅਪੀਲ ਪੁਲਿਸ ਨੂੰ, ਸਲੂਟ ਕਰਦਾ ਅਮਰੀਕਾ ਦੀ ਪੁਲਿਸ ਜਿਹੜੀ ਇਹਨਾਂ ਦੇ ਨਾਲ ਸਾਥ ਦੇ ਕੇ ਉਹਨਾਂ ਨੇ ਇਹ ਆਪਰੇਸ਼ਨ ਕੀਤਾ। ਠੀਕ ਹੈ, ਇਹ ਇਕੱਲਾ ਕੈਨੇਡੀਅਨ ਪੁਲਿਸ ਕਰਕੇ ਨਹੀਂ ਹੋਇਆ, ਇਹ ਨਾਲ ਅਮਰੀਕਾ ਦੀ ਪੁਲਿਸ ਵੀ ਨਾਲ ਸੀਗੀ। ਸਾਰਾ ਸਿਸਟਮ ਬਣਾਇਆ, ਪਲਾਨ ਕੀਤਾ। ਇਸ ਤੋਂ ਪਹਿਲਾਂ ਆਪਰੇਸ਼ਨ ਚੀਤਾ ਵੀ ਤੁਸੀਂ ਦੇਖਿਆ ਚੱਲਿਆ। ਸੋ ਬਹੁਤ ਵੱਡਾ ਇਹ ਆਪਰੇਸ਼ਨ ਚਲਾਇਆ ਗਿਆ। 11 ਮਹੀਨੇ ਲੱਗ ਗਏ ਇਸ ਆਪਰੇਸ਼ਨ ਚਲਾਉਣ ਨੂੰ। ਔਰ ਸਿਰ ਨੀਵਾਂ ਹੋ ਰਿਹਾ ਮੇਰਾ। ਮੈਂ ਬਹੁਤ ਅਵੋਇਡ ਕਰਦਾ ਵੀ ਆਪਣੀ ਬਦਨਾਮੀ ਆਪਣੀ ਹੇਠੀ ਹੁੰਦੀ ਆ। ਪਰਸੋਂ ਵਾਲਾ ਕੰਮ ਜੋ ਹੋਇਆ ਦੀਵਾਲੀ ਵਾਲਾ ਪਲਾਜ਼ਿਆਂ ਦੇ ਵਿੱਚ, ਮੈਂ ਕੁਛ ਨਹੀਂ ਉਹਦੇ ਬਾਰੇ ਮੰਦਾ ਚੰਗਾ ਬੋਲਿਆ, ਮੈਂ ਅਵੋਇਡ ਕੀਤਾ। ਕਿਉਂਕਿ ਹੋਣਾ ਕੀ ਆ, ਢਿੱਡ 'ਚ ਝੱਗਾ ਚੱਕਿਆ, ਢਿੱਡ ਆਪਣਾ ਹੀ ਨੰਗਾ ਹੋਣਾ, ਬਦਨਾਮੀ ਆਪਣੀ ਹੋਣੀ ਆ, ਹੇਠੀ ਆਪਣੀ ਹੋਣੀ ਆ। ਪਰ ਇਹ ਐਡੀ ਵੱਡੀ ਖਬਰ ਆ, ਇਹਦੇ ਵਿੱਚ ਸਾਡੇ ਬੰਦਿਆਂ ਦੇ ਨਾਮ ਆ ਰਹੇ ਆ ਅਤੇ ਸਿਰ ਨੀਵਾਂ ਹੀ ਹੋਊਗਾ, ਬੁਰਾ ਹੀ ਲੱਗੂਗਾ। ਕੀ ਆਪਾਂ ਕਿ ਹੁਣ ਇਹ ਸਟੂਡੈਂਟ ਨੇ? ਅੱਛਾ, ਜੇ ਮੈਂ ਹੁਣ ਇੱਧਰ ਆ ਜਾ, ਹੁਣ ਜੇ ਮੈਂ ਇੱਧਰਲੇ ਪਾਸੇ ਆ ਜਾ, ਮੈਂ ਹੁਣ ਤੁਹਾਨੂੰ ਤੁਸੀਂ ਕਹਿੰਦੇ ਵੀ ਇੰਟਰਨੈਸ਼ਨਲ ਸਟੂਡੈਂਟਾਂ ਨੇ ਗੰਦ ਪਾਇਆ ਜੀ, ਸਟੂਡੈਂਟਾਂ ਨੂੰ ਰਹਿਣਾ ਨਹੀਂ ਆਉਂਦਾ, ਸਟੂਡੈਂਟਾਂ ਨੇ ਇਹ ਕਰਤਾ ਉਹ ਕਰਤਾ। ਹੁਣ ਇਹ ਇੰਟਰਨੈਸ਼ਨਲ ਸਟੂਡੈਂਟ ਸੀਗੇ, ਪਤਾ ਨਹੀਂ ਆਏ ਹੋਣ, ਇਹ ਮੈਨੂੰ ਨਹੀਂ ਪਤਾ, ਪਰ ਮੈਨੂੰ ਲੱਗਦਾ ਨਹੀਂ। ਕਿਉਂਕਿ ਜਿਹੜੇ ਇਹ ਪੁਰਾਣੇ ਬੰਦੇ ਨੇ, ਇਹਨਾਂ ਦੇ ਵੱਡੇ ਕਾਰੋਬਾਰ ਨੇ, ਇਹਨਾਂ ਨੂੰ 20-30 40-40 ਸਾਲ ਕੈਨੇਡਾ, ਇਹਨੂੰ 20 ਸਾਲ ਪਹਿਲਾਂ ਇੰਨੇ ਸਟੂਡੈਂਟ ਨਹੀਂ ਸੀ ਆਉਂਦੇ। ਕਾਲ ਹੈ ਇੱਕ, ਕੁਲਦੀਪ ਜੀ ਦੀ ਕਾਲ ਲੈ ਲਈਏ, ਫਿਰ ਅਗਲੀ ਗੱਲ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ, ਤੁਸੀਂ ਆਉਂਦੇ ਰਹੋ ਜੀ। ਹਾਂਜੀ ਤੇਂਦਰ ਜੀ, ਕੀ ਹਾਲ? ਹਾਂਜੀ ਸਤਿ ਸ਼੍ਰੀ ਅਕਾਲ ਭਾਜੀ, ਆਉਂਦੇ ਰਹੋ ਤੁਸੀਂ। ਹਾਂਜੀ ਮਹਾਰਾਜ, ਕੀ ਹਾਲ ਹੈ? ਜੀ ਹੈਲੋ। ਹਾਂਜੀ ਭਾਜੀ, ਤੁਸੀਂ ਆਉਂਦੇ ਰਹੋ। ਤੇਂਦਰ ਜੀ, ਇੱਕ ਤਾਂ ਪਹਿਲੀ ਵੀ ਸ਼ਿਕਾਇਤ ਇਹ ਆ ਵੀ ਸਵਾ ਮਹੀਨਾ ਹੋ ਗਿਆ ਤੇ ਅਸੀਂ ਉਹ ਤੁਹਾਡਾ ਕੋਈ ਵੀ ਪ੍ਰੋਗਰਾਮ ਸੁਣ ਨਹੀਂ ਪਾ ਰਹੇ। ਜੇ ਤੁਹਾਡੇ ਸਟੇਸ਼ਨ 'ਤੇ ਗੱਲ ਕਰਦੇ ਹਾਂ ਤੇ ਉਹ ਵੀ ਫੋਨ ਕੋਈ ਨਹੀਂ ਚੱਕਦਾ, ਜੀ ਚੱਕਦੇ ਨੇ ਉਹ ਕਰ ਰਹੇ ਆ ਇਸ ਤਰ੍ਹਾਂ। ਤੇ ਚਲੋ ਮੈਨੂੰ ਇਹ ਸੀ ਵੀ ਆਪਾਂ ਚਲੋ ਸਾਰੀਆਂ ਠੀਕ ਠਾਕ ਹੋਣ, ਚਲੋ ਫੋਨ ਕੀਤਾ ਤੇ ਚਲੋ
ਪਤਾ ਲੱਗਾ ਸਾਰੇ ਠੀਕ ਠਾਕ ਸਭ ਠੀਕ ਠਾਕ ਨੇ ਭਾਜੀ ਸਭ ਠੀਕ ਠਾਕ ਨੇ ਸਭ ਵਧੀਆ ਜੀ, ਸਭ ਵਧੀਆ। ਮਤਲਬ ਗੁਸਤਾਰ ਮਾਰਨੇ ਆ ਜੀ ਕਿ ਸਾਡੇ ਤੁਹਾਨੂੰ ਜਿਹੜਾ ਰੇਡੀਓ ਨਹੀਂ ਜੇ ਚੱਲ ਰਿਹਾ ਸੀ, ਤੁਸੀਂ ਪਹਿਲਾਂ ਕਾਲ ਕਰ ਦਿੰਦੇ, ਮੈਨੂੰ ਨਹੀਂ ਸੀ ਬਹੁਤ ਵਾਰ ਕੀਤੀ, ਬਹੁਤ ਵਾਰੀ ਮਹੀਨੇ ਦੇ ਵਿੱਚ ਹਰ ਰੋਜ਼ ਹਰ ਦੂਜੇ ਤੀਜੇ ਦਿਨ ਕਾਲ ਕੀਤੀ ਹੈ। ਉੱਥੇ ਵੀ ਕੋਈ ਫੋਨ ਰਾਜੀ ਨੇ ਅੱਜ ਚੱਕਿਆ ਕੋਈ ਕੁੜੀ ਨੇ ਤੇ 1 ਮਹੀਨੇ ਉਹ ਤੋਂ ਵੀ ਨਹੀਂ ਚੱਲ ਸ਼ਾਮ ਰਿਹਾ ਨੂੰ ਜੀ? ਸੁਣ ਪਾ ਰਹੇ। ਹਾਂਜੀ 1 ਮਹੀਨੇ ਤੋਂ ਤੁਸੀਂ ਕਹਿ ਰਹੇ ਹੋ ਰੇਡੀਓ ਨਹੀਂ ਚੱਲ ਰਿਹਾ? ਮੋਰ ਦੈਨ 1 ਮੰਥ। ਤੁਸੀਂ ਪਹਿਲਾਂ ਮੈਨੂੰ ਫੋਨ, ਚਲੋ ਕੋਈ ਗੱਲ ਨਹੀਂ, ਤੁਸੀਂ ਜੀ ਹਾਂਜੀ ਆਪਣੀ ਚਲੋ ਗੱਲ ਰੱਖੋ ਜੀ। ਹਾਂਜੀ ਹਾਂਜੀ ਚਲੋ ਚਲੋ ਇਹ ਤੇ ਹੋ ਗਈ ਹੈ। ਚਲੋ ਖਬਰ ਮਰ ਜਾ ਚਾਹ ਜੀ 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 ਤੇ ਤੁਹਾਡੀ ਆਵਾਜ਼ ਜਿਹੜੀ ਬੜੀ ਜਿਹੜੀ ਜਿਹੜੇ ਵਧੀਆ ਬੰਦੇ ਨੇ ਹਰ ਇੱਕ ਇਨਸਾਨ ਜਿਹੜਾ ਸੁਣਦਾ ਤੁਹਾਡੀ ਆਵਾਜ਼। ਅੱਛਾ ਚਲੋ ਜੀ ਜਿਹੜੀ ਤੁਸੀਂ ਹੁਣ ਗੱਲ ਕਰਨ ਰਹੇ ਹੋ ਆਪਣਾ ਤੇਂਦਰ ਜੀ, ਜੀ ਇਹ ਜੇ ਤੁਸੀਂ ਇਹ ਗੱਲ ਕਰਨ ਦੇ ਕਿ ਇੰਨਾ ਕੁ ਇਹਨਾਂ ਨੇ ਫੜਿਆ ਗਿਆ ਜੀ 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 ਤੇ ਹੁਣ ਜਿਹੜੇ ਸਾਡੇ ਬੰਦੇ ਲੱਗੇ ਸੀ ਜਾਂ ਕੋਈ ਵੀ ਲੱਗੇ ਸੀ ਕਿਸੇ ਵੀ ਕਮਿਊਨਿਟੀ ਦੇ ਹਨ। ਤੁਹਾਡੀ ਆਵਾਜ਼ ਸਾਫ਼ ਨਹੀਂ ਆ ਰਹੀ ਕੁਲਦੀਪ ਜੀ, ਥੋੜਾ ਜਿਹਾ ਦੇ ਧਿਆਨ ਦੇਖਿਓ ਮਾੜਾ ਜਿਹਾ, ਤੁਹਾਡੀ ਆਵਾਜ਼ ਪੂਰੀ ਆ। ਠੀਕ ਹੈ ਜੀ ਹੁਣ ਠੀਕ ਹੈ ਜੀ ਜੀ ਥੋੜੀ ਜਿਹੀ ਤੁਹਾਡੀ ਆਵਾਜ਼ ਫਟ ਰਹੀ ਹੈ। ਹਾਂਜੀ ਹਾਂਜੀ ਮੈਂ ਪੂਰਾ ਬਾਹਰ ਤੇ ਇਹ ਦੇਖੋ ਜਿਹੜਾ ਤੁਸੀਂ ਹੁਣ ਗੱਲ ਕਰਦੇ ਹੋ ਜਿੰਨੇ ਵੀ ਨਾਂ ਆਏ ਨੇ ਹਨ ਜੀ ਤੇ ਜੀ ਜੋ ਤੁਸੀਂ ਦੱਸਦੇ ਹੋ ਇਹ ਟਰੂ ਹੈ ਨਾ ਸਾਰਾ ਕੁਛ? ਹਾਂਜੀ ਹਾਂਜੀ ਇਹ ਤਾਂ ਪ੍ਰੂਫ ਹੈ ਜੀ, ਇਹ ਤਾਂ ਪੁਲਿਸ ਨੇ ਹਾਂਜੀ ਕਾਨਫਰੰਸ ਦੇ ਵਿੱਚ ਕਿਹਾ। ਦੂਸਰੀ ਗੱਲ ਹੈ ਕਿ ਦੇਖੋ ਤੁਸੀਂ ਇਹ ਪਹਿਲੀ ਵਾਰ ਨਹੀਂ ਹੋਇਆ ਤਜਿੰਦਰ ਜੀ। ਹਾਂਜੀ ਹਾਂਜੀ ਮੈਨੂੰ ਪਤਾ ਜੀ। ਠੀਕ ਨੀ ਇਹ ਪਹਿਲੀ ਵਾਰੀ ਇਹ ਕੰਮ ਨਹੀਂ ਹੋਇਆ, ਇਹ ਕੰਮ ਬੜੀ ਵਾਰੀ ਪਹਿਲਾਂ ਹੋ ਚੁੱਕੇ ਨੇ। ਦੂਸਰੀ ਗੱਲ ਹੈ ਵੀ ਜਿਹੜੀ ਤੁਸੀਂ ਹੁਣ ਇੱਕ ਗੱਲ ਬੜੀ ਵੱਡੀ ਕਹੀ ਜੀ ਵੀ ਦੇਖੋ ਜਿਹਨਾਂ ਨੂੰ ਨਸ਼ਾ ਨਹੀਂ ਮਿਲਣਾ ਉਹਨਾਂ ਦਾ ਕੀ ਹਾਲ ਹੋਏਗਾ ਜੀ। ਲੇਕਿਨ ਤਜਿੰਦਰ ਜੀ ਤੁਸੀਂ ਇੱਕ ਮੈਂ ਹੋਰ ਮੇਰਾ ਸਵਾਲ ਹੈ ਤੁਹਾਡੇ ਤੇ ਮੈਂ ਸਵਾਲ ਖੜਾ ਕਰਨਾ ਵਾ ਕਿ ਇਹ ਤਾਂ ਹੁਣ ਇੰਨਾ ਕੁ ਫੜਿਆ ਗਿਆ ਜਿਹੜਾ ਇਸ ਤੋਂ ਪਹਿਲਾਂ ਇੰਨਾ ਲੰਘ ਗਿਆ ਉਹਦਾ ਕੀ ਕਰਾਂਗੇ? ਜੀ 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 ਹਾਂਜੀ ਬਿਲਕੁਲ। ਉਹਦਾ ਵੀ ਜਿਹੜਾ ਨੁਕਸਾਨ ਆਲਰੇਡੀ ਜਿਹਨੇ ਕਰ ਦਿੱਤਾ ਜੀ ਤੇ ਫਿਰ ਅਸੀਂ ਇਹ ਵੀ ਗੱਲ ਕਰੀਏ ਹੁਣ ਤੇ ਜਿੱਦਾਂ ਤੁਸੀਂ ਜਿਹਨਾਂ ਦੇ ਨਾਂ ਲਏ ਨੇ ਤੇ ਫਿਰ ਉਹਦੇ ਸਮਾਨ ਦੇ ਉਹ ਭਾਵੇਂ ਫਰਨੀਚਰ ਹੋਵੇ ਭਾਵੇਂ ਕੋਈ ਗੱਲ ਹੋਵੇ ਭਾਵੇਂ ਮੁਫਤ ਹੀ ਦੇਈ ਜਾਣ ਤਾਂ ਵੀ ਕੋਈ ਗੱਲ ਨਹੀਂ, ਐਡੀ ਕਿਹੜੀ ਗੱਲ ਹੈ। ਬਿਲਕੁਲ ਦੇਖੋ ਜੀ, ਮੈਂ ਨਹੀਂ ਕਹਿ ਰਿਹਾ ਇਹ ਬਿਲਕੁਲ ਤੁਹਾਡੀ ਗੱਲ ਠੀਕ ਹੈ। ਦੇਖੋ ਜਿਹੜਾ ਐਡਰੈਸ ਹੈ ਉਹਨਾਂ ਨੇ ਐਡਰੈਸ ਵੀ ਦਿੱਤਾ, ਪੁਲਿਸ ਵਾਲਿਆਂ ਨੇ ਉਹਨਾਂ ਨੇ ਨਾਮ ਵੀ ਦਿੱਤਾ। ਮੈਂ ਵੀ ਨਹੀਂ ਸੀ ਚਾਹੁੰਦਾ ਵੀ ਇੱਦਾਂ ਦੀ ਕੋਈ ਗੱਲ ਕਰੀਏ ਵੀ ਜਿਹੜਾ ਕੱਲ੍ਹ ਨੂੰ ਸਾਨੂੰ ਵੀ ਪ੍ਰੋਬਲਮ ਕੋਈ ਕਵੇ ਵੀ, ਬਟ ਉਹ ਪੁਲਿਸ ਨੇ ਜਦ ਕਹਿ ਦਿੱਤਾ ਔਰ ਫੋਟੋਆਂ ਤੁਹਾਡੇ ਸਾਹਮਣੇ ਲੱਗੀਆਂ ਹੋਈਆਂ ਨੇ ਤੇ ਇਹਦਾ ਆਪਾਂ ਰੇਡੀਓ ਟੀਵੀ ਤੇ ਵੀ ਇਹਨਾਂ ਦਾ ਬਹੁਤ ਸੁਣਿਆ। ਨਹੀਂ ਪਰ ਇਹ ਸੌਰੀ ਮੈਂ ਸਿਰਫ ਹੁਣ ਤੁਹਾਨੂੰ ਸੁਣ ਹੀ ਪਾ ਰਿਹਾ ਨਾ ਦੇਖ ਨਹੀਂ ਪਾ ਰਿਹਾ ਕਰਕੇ ਨਾ ਮੈਂ ਤੁਹਾਨੂੰ ਦੇਖਣਾ ਇਹ ਇਹਨਾਂ ਦੀ ਅਵਤਾਰ ਹੋਣਾ ਦੀ ਫੋਟੋ ਲੱਗੀ ਹੋਈ। ਨਹੀਂ ਉਹ ਮੈਨੂੰ ਨਹੀਂ ਪਤਾ ਜੀ ਅਵਤਾਰ ਕੌਣ ਹੈ, ਬਟ ਆਹ 5 ਬੰਦੇ ਹੈਗੇ ਨੇ, ਇਹ ਇਹਨਾਂ ਦੇ ਵਿੱਚ ਨਾਮ ਮੈਂ ਬੋਲ ਕੇ ਦੱਸੇ ਆ ਤੇ ਹੁਣ ਵੀ ਜਿਹੜੇ ਆ ਉਹ ਆਪਣੇ ਸਕਰੀਨ ਦੇ ਉੱਪਰ ਲੱਗੇ, ਮੈਂ ਤੁਹਾਨੂੰ ਪੜ੍ਹ ਕੇ ਵੀ ਦੱਸ ਦਿੰਦਾ। ਉਹ ਨਹੀਂ ਹੈ ਇਹ ਮੈਨੂੰ ਅਵਤਾਰ ਵੀ ਨਹੀਂ ਪਤਾ ਵੈਸੇ ਕੌਣ ਹੈ, ਬਟ ਅਵਤਾਰ ਇਹਨਾਂ ਦੇ ਵਿੱਚੋਂ ਕੋਈ ਨਹੀਂ ਹੈਗਾ। ਇਹਨਾਂ ਦੇ ਵਿੱਚ ਰਵਿੰਦਰ ਬੋਪਰ ਆਏ ਹੈ, ਗੁਰਦੀਪ ਗਾਖੜ ਹੈ, ਅਮੀਨ ਹੈ, ਇੱਕ ਰਿਚਮੰਡ ਹਿੱਲ ਤੋਂ ਰੋ ਵਿਪ ਹੈ ਤੇ ਆਪਣੇ 3 ਵਿੱਚ ਪੰਜਾਬੀ ਨੇ ਜਸਪ੍ਰੀਤ ਸਿੰਘ ਹੈ। ਹਾਂਜੀ ਦੱਸੋ ਮੈਨੂੰ ਹੁਣ ਜੇ ਅਸੀਂ ਸਾਨੂੰ ਕੋਈ ਆਨਲਾਈਨ ਕੋਈ ਚੀਜ਼ ਚੰਗੀ ਲੱਗਦੀ ਹੈ ਸਾਨੂੰ ਥੋੜੇ ਜਿਹੇ $10-20 ਸਸਤੀ ਮਿਲਦੀ ਹੈ, ਇਹਦਾ ਮਤਲਬ ਵੀ ਹੁਣ ਤਾਂ ਸਾਰਾ ਕੁਛ ਬੰਦ ਹੀ ਕਰ ਦਈਏ ਹਨਾ। ਜੀ ਜੀ ਹੁਣ ਕੋਈ ਵੀ ਪਤਾ ਕਿਹੜੇ ਕੀ ਆ ਰਿਹਾ ਸਾਡੇ ਘਰ ਕੀ ਆ ਰਿਹਾ ਜਾਂ ਕਿੱਦਾਂ ਜਾ ਰਿਹਾ ਹੁਣ ਤੇ ਔਖਾ ਹੀ ਹੈ ਕੰਮ ਹਨਾ। ਜੀ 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 ਹਾਂ ਤੇ ਬਾਕੀ ਚਲੋ ਪ੍ਰੋਗਰਾਮ ਤੇ ਤੁਹਾਡਾ ਮਿਸ਼ਨ ਤਰ੍ਹਾਂ ਵਧੀਆ ਹੁੰਦਾ, ਲੇਕਿਨ ਜਿਹੜਾ ਦੇਖਿਓ ਮਾੜਾ ਜਿਹਾ ਵੀ ਅਸੀਂ ਮੈਂ ਤੁਹਾਨੂੰ ਪਿਛਲੇ ਆਲਮੋਸਟ ਮੋਰ ਦੈਨ 1 ਮੰਥ ਤੁਹਾਨੂੰ ਮਿਸ ਕੀਤਾ ਤੇ ਅਸੀਂ ਤਾਂ ਸੁਣਦੇ ਹੀ ਰਹਿੰਦੇ ਕਰਦੇ ਰਹਿੰਦੇ, ਬਾਕੀ ਦੇਖਿਓ ਹਨਾ ਖਿਆਲ ਜੀ ਭਾਜੀ ਜ਼ਰੂਰ ਮਿਹਰਬਾਨੀ ਥੈਂਕ ਯੂ ਹੈ ਓਕੇ। ਸੋ ਦੇਖੋ ਜੀ ਮੈਂ ਨਹੀਂ ਕਹਿ ਰਿਹਾ ਵੀ ਕੌਣ ਹੈ ਕਿਹਦਾ ਨਾਮ ਹੈ, ਮੈਂ ਤਾਂ ਤੁਹਾਨੂੰ ਇਹ ਦੱਸ ਰਿਹਾ ਕਿ ਫਰੈਂਡਸ ਫਰਨੀਚਰ ਮਾਲ ਜਿਹੜਾ ਇਹਨਾਂ ਨੇ ਪੁਲਿਸ ਨੇ ਦੱਸਿਆ ਔਰ ਪੁਲਿਸ ਨੇ ਨਾਲ ਐਡਰੈਸ ਦਿੱਤਾ ਹੈ। ਸਾਰੇ ਜਿਹੜੇ ਸਾਡੇ ਪੱਤਰਕਾਰ ਨੇ ਸੀਨੀਅਰ ਨੇ ਮੇਰੇ ਤੋਂ ਉਹਨਾਂ ਨੇ ਵੀ ਮੈਂਸ਼ਨ ਕੀਤਾ। ਚਲੋ ਜਦੋਂ ਪੁਲਿਸ ਨੇ ਹੀ ਕਰ ਦਿੱਤਾ ਤਾਂ ਫਿਰ ਕੋਈ ਹੋਰ ਕਰੇ ਨਾ ਕਰੇ ਡਜ਼ਨਟ ਮੈਟਰ। ਫੋਟੋਆਂ ਜਿਨ੍ਹਾਂ ਦੀਆਂ ਨੇ ਉਹ ਸਾਹਮਣੇ ਨੇ, ਮੈਂ ਨਿੱਜੀ ਤੌਰ 'ਤੇ ਕਿਸੇ ਨੂੰ ਨਹੀਂ ਜਾਣਦਾ, ਬਟ ਮੈਂ ਰੇਡੀਓ 'ਤੇ TV 'ਤੇ ਬੜੀ ਇਹਨਾਂ ਦੀ ਐਡ ਸੁਣੀ ਹੈ, ਨਾਮ ਬਹੁਤ ਸੁਣਿਆ। ਹਾਂ ਕਈ ਵਾਰੀ ਐਂ ਹੋ ਸਕਦਾ ਵੀ ਅਲੱਗ-ਅਲੱਗ ਇੱਕ ਸੇਮ ਨਾਮ ਤੋਂ ਕੋਈ ਹੋਰ ਸਟੋਰ ਹੋ ਸਕਦੇ ਆ, ਵੀ ਕੋਈ ਹੋਰ ਬੰਦੇ ਕੋਈ ਹੋਰ ਸਟੋਰ ਚਲਾਉਂਦੇ ਹੋਣ, ਕੋਈ ਹੋਰ ਬੰਦੇ ਕੋਈ ਹੋਰ ਸਟੋਰ ਚਲਾਉਂਦੇ ਹੋਣ, ਇਹ ਜ਼ਰੂਰ ਹੋ ਸਕਦਾ। ਫੋਟੋਆਂ ਜਿਨ੍ਹਾਂ ਦੀਆਂ ਪੁਲਿਸ ਨੇ ਦਿੱਤੀਆਂ ਅਸੀਂ ਉਹਨਾਂ ਦੀਆਂ ਲਾਈਆਂ, ਨਾਮ ਜਿਹੜਾ ਪੁਲਿਸ ਨੇ ਲਿਆ ਅਸੀਂ ਉਹ ਲਿਆ,
ਜੋ ਅਸੀਂ ਸੁਣਿਆ, ਜੋ ਲੋਕ ਗਰੁੱਪਾਂ ਦੇ ਵਿੱਚ ਕਿਉਂਕਿ ਚੱਲ ਰਹੀ ਹੈ ਡਿਸਕਸ਼ਨ ਚੱਲ ਰਹੀ ਹੈ, ਮੈਸੇਜ ਆ ਰਹੇ ਆ ਜਾ ਰਹੇ ਆ, ਉਹ ਲੋਕ ਇਸ ਤਰੀਕੇ ਨਾਲ ਰਿਪਲਾਈ ਕਰ ਰਹੇ ਆ। ਇਹ ਪਬਲਿਕ ਜੋ ਦੱਸ ਰਹੀ ਆ ਉਹ ਵੀ ਤੁਹਾਡੇ ਨਾਲ ਸ਼ੇਅਰ ਕੀਤਾ, ਔਰ ਜਿਹੜੀ ਪੁਲਿਸ ਨੇ ਜੋ ਦੱਸਿਆ ਤੁਹਾਨੂੰ ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਬਟ ਅਗੇਨ 3 ਬੰਦਿਆਂ ਦੇ ਨਾਮ ਜਿਹੜੇ ਆ ਉਹ ਪੰਜਾਬੀ ਨੇ, ਔਰ ਟਰਾਂਸਪੋਰਟ ਦਾ ਜਿਵੇਂ ਇਹਨਾਂ ਨੇ ਦੱਸਿਆ ਵੀ ਉਹ ਹੈਗੀ ਆ ਮਿਲਟਨ ਦੇ ਵਿੱਚ, ਉਹ ਨਹੀਂ ਪਤਾ ਉਹਨਾਂ ਦਾ ਸਿਰਫ ਨਾਮ ਟਰਾਂਸਪੋਰਟ ਦਾ ਅਤੇ ਐਡਰੈਸ ਹੈ, ਉਹ ਅਸੀਂ ਡਿਸਕਸ ਤੁਹਾਨੂੰ ਦੱਸਿਆ। ਔਰ ਮੈਂ ਤਾਂ ਹੋਰ ਸਟਰੈਸ ਇਹ ਇਸ ਗੱਲ 'ਤੇ ਨਾਲ ਇਹ ਪਾ ਰਿਹਾ ਕਿ ਪੰਜਾਬੀ ਹੋਣ ਕਰਕੇ ਸਾਡਾ ਦੇਖੋ ਇਹਦੇ 'ਚ ਅਸੀਂ ਨੀਵੇਂ ਹੁੰਦੇ ਹਾਂ, ਕਈ ਚੀਜ਼ਾਂ ਥਿਊਰੀਆਂ ਬਣ ਜਾਂਦੀਆਂ, ਫਿਰ ਸਟੂਡੈਂਟ ਵਾਲੀ ਥਿਊਰੀ ਆ ਜਾਂਦੀ ਆ। ਜੋ ਪਰਸੋਂ ਚੌਥ ਹੋਇਆ ਉਹ ਵੀ ਮਾੜਾ ਹੋਇਆ, ਪਰ ਮੈਂ ਉਹਨੂੰ ਵੀ ਜ਼ਿਆਦਾ ਛਾਲਿਆ ਨਹੀਂ। ਈਵਨ ਬਹੁਤ ਵਾਰੀ ਅਸੀਂ ਪੰਜਾਬੀ ਖਬਰਾਂ ਜੇ ਕੋਈ ਸਾਡੇ ਵਾਲੇ ਬੰਦੇ ਇਨਵੋਲਵ ਹੁੰਦੇ ਆ, ਅਸੀਂ ਅਵੋਇਡ ਕਰਦੇ ਹਾਂ ਵੀ ਯਾਰ ਕਿਉਂ ਆਪਾਂ ਕੋਈ ਪੰਜਾਬੀ ਬਾਰੇ ਇੱਦਾਂ ਬੋਲਣਾ ਵੀ ਅਸੀਂ ਵੀ ਪੰਜਾਬੀਆਂ, ਸਾਰਿਆਂ ਦੀ ਬਦਨਾਮੀ ਹੁੰਦੀ ਹੈ। ਬਟ ਇਹ ਬਹੁਤ ਵੱਡਾ ਆਪਰੇਸ਼ਨ ਸੀਗਾ, ਇੰਨੀ ਵੱਡੀ ਫਿਗਰ ਜਿਹੜੀ ਹੈ ਤੁਸੀਂ ਦੇਖੋ, ਇੰਨੇ ਕੁਆਂਟਿਟੀ ਇੰਨੀ ਜ਼ਿਆਦਾ, ਉੱਤੋਂ $25 ਮਿਲੀਅਨ, ਅਤੇ ਅਸੀਂ ਫਿਰ ਕੰਪੈਰੀਜ਼ਨ ਤਾਂ ਕੋਈ ਨਹੀਂ, ਬਟ ਫਿਰ ਵੀ ਆਪਾਂ ਜ਼ਿਕਰ ਕਰਦੇ ਹਾਂ ਵੀ ਯਾਰ ਪੰਜਾਬ ਦੇ ਵਿੱਚ ਡਰੱਗ ਆ, ਨਸ਼ਾ ਹੈ, ਚਿੱਟਾ ਹੈ, ਆਹ ਜਿਹੜੇ ਡਰੱਗ ਨੇ ਦੇਖੋ ਕਿੰਨੇ ਖਤਰਨਾਕ ਹੈ। ਮੈਂ ਫਿਰ ਤੁਹਾਨੂੰ ਦੱਸ ਰਿਹਾ, ਮੈਥ ਵਰਗਾ ਡਰੱਗ ਹੈ, ਕੈਟਾਮਿਨ ਵਰਗਾ ਡਰੱਗ ਹੈ, ਕੋਕੇਨ ਹੈ, ਇਹ ਕੰਜ਼ਿਊਮ ਕਿੱਥੇ ਹੋਣਾ ਸੀਗਾ, ਇਹ ਵਿਕਣਾ ਕਿੱਥੇ ਸੀ? ਕੈਨੇਡਾ 'ਚ ਵਿਕਣਾ ਸੀ, ਬਰੈਂਪਟਨ ਦੇ ਵਿੱਚ ਵਿਕਣਾ ਸੀ, ਹੋਰ ਕੈਨੇਡਾ ਤੋਂ ਇੱਧਰ ਦੂਜੀ ਪ੍ਰੋਵਿੰਸ ਦੇ ਵਿੱਚ ਵਿਕ ਜਾਂਦਾ, ਠੀਕ ਹੈ। ਔਰ ਪੁਲਿਸ ਨੇ ਮੈਂਸ਼ਨ ਕੀਤਾ ਵੀ ਅਸੀਂ ਇਹਨਾਂ ਦੇ ਆਧਾਰਿਆਂ ਤੋਂ ਇਹ ਰਿਕਵਰੀ ਕੀਤੀ ਹੈ, ਠੀਕ ਹੈ। ਜੋ ਪੁਲਿਸ ਨੇ ਕਿਹਾ ਸੀ ਉਹ ਦੱਸ ਰਹੇ, ਜੋ ਸਾਡੇ ਸੀਨੀਅਰ ਪੱਤਰਕਾਰ ਕਹਿ ਰਹੇ ਆ ਉਹ ਦੱਸ ਰਹੇ। ਉਹਨਾਂ ਨੇ ਪੁਲਿਸ ਨੇ ਇੰਗਲਿਸ਼ 'ਚ ਬੋਲਿਆ ਕਿ ਇਹ ਅਸੀਂ ਰਿਕਵਰੀ ਉਹਨਾਂ ਦੇ ਔਰਗਨਾਈਜੇਸ਼ਨਸ ਤੋਂ ਕੀਤੀ ਹੈ। ਬਾਕੀ ਪੁਲਿਸ ਤੋਂ ਬਾਅਦ ਹੁਣ ਜੋ ਵੀ ਕਾਰਵਾਈ ਹੈ ਇਹ ਫੋਲੋ ਅਪ ਰਹਿਣਾ ਹੀ ਹੈ, ਕੁਛ ਨਾ ਕੁਛ ਅਪਡੇਟ ਆਉਣਾ। ਸੋ ਅਸੀਂ ਉਸ ਜੋ ਜਾਣਕਾਰੀ ਪੁਲਿਸ ਨੇ ਅੱਧੇ ਘੰਟੇ ਦੀ ਇਸ ਕਾਨਫਰੰਸ ਦੇ ਵਿੱਚ ਕੀਤੀ ਆ ਉਹ ਤੁਹਾਨੂੰ ਦੱਸੀ ਹੈ। ਨਿੱਜੀ ਤੌਰ 'ਤੇ ਮੈਂ ਕਿਸੇ ਨੂੰ ਨਹੀਂ ਜਾਣਦਾ, ਪਰ ਜਦੋਂ ਨਾਮ ਪੜ੍ਹੇ ਤਾਂ ਬੜਾ ਅਫਸੋਸ ਹੋਇਆ, ਬੜਾ ਦੁੱਖ ਲੱਗਿਆ ਵੀ ਯਾਰ ਇਹ ਕਿੱਧਰ ਨੂੰ ਚੱਲ ਪਿਆ ਕੰਮ। ਔਰ ਅਗੇਨ ਜਿਵੇਂ ਕੁਲਦੀਪ ਜੀ ਨੇ ਕਿਹਾ, ਇਹ ਕੋਈ ਪਹਿਲੀ ਵਾਰੀ ਨਹੀਂ ਹੈ, ਇਹ ਕੋਈ ਪਹਿਲੀ ਵਾਰ ਨਹੀਂ। ਇਸ ਤੋਂ ਪਹਿਲਾਂ ਆਪਰੇਸ਼ਨ ਚੀਤਾ ਵੀ ਚੱਲਿਆ, ਉਹਦੇ ਵਿੱਚ ਵੀ ਪੰਜਾਬੀ ਇਨਵੋਲਵ ਸੀਗੇ ਬਹੁਤ ਵੱਡੀ ਗਿਣਤੀ ਦੇ ਵਿੱਚ। ਇਸ ਤੋਂ ਪਹਿਲਾਂ ਵੀ ਜਦੋਂ ਭਾਜੀ ਵੀ ਸ਼ੋਅ ਕਰਦੇ ਰਿਹਾ, ਬਹੁਤ ਵਾਰੀ ਇੱਦਾਂ ਵੀ ਗੱਲਾਂ ਆਪਾਂ ਸੁਣੀਆਂ, ਜਿਹੜੇ ਟਰੱਕਸ ਕਈ ਵਾਰ ਟਰੱਕ ਤੋਂ ਜਦੋਂ ਬਾਰਡਰ 'ਤੇ ਵੀ ਫੜਿਆ ਗਿਆ ਬਹੁਤ ਵਾਰੀ ਡਰੱਗ, ਅਤੇ ਉਹਦੇ ਵਿੱਚ ਕਈ ਮੁੰਡੇ ਨਵੇਂ ਟਰੱਕ ਡਰਾਈਵਰ ਬਣੇ, ਕੋਈ ਵਿੱਚੋਂ ਵਿਜ਼ਟਰ 'ਤੇ ਸੀ, ਕੋਈ ਵਿੱਚੋਂ ਸਟੂਡੈਂਟ ਵੀ ਚਲਾਉਣ ਲੱਗ ਜਾਂਦੇ ਆ ਟਰੱਕ, ਕਈ ਵਰਕ ਪਰਮਿਟ 'ਤੇ ਹੁੰਦੇ ਆ। ਉਹ ਇੱਕ ਅਲੱਗ ਤਰ੍ਹਾਂ ਦਾ ਕੌਨਸੈਪਟ ਹੈ, ਉਹਦੇ ਵਿੱਚ ਪੰਜਾਬੀ ਤਾਂ ਚਲੋ ਹੈ ਹੀ ਹੈ, ਉਹਦੇ 'ਚ ਅਲੱਗ ਕੌਨਸੈਪਟ ਇਹ ਹੈ ਵੀ ਕਈ ਵਾਰ ਡਰਾਈਵਰ ਨੂੰ ਪਤਾ ਹੀ ਨਹੀਂ ਹੁੰਦਾ ਵੀ ਵਿੱਚ ਕੀ ਹੈ, ਠੀਕ ਹੈ, ਕਿਉਂਕਿ ਸੀਲ ਬੰਦ ਹੁੰਦੀ ਹੈ, ਉਹ ਵਿਚਾਰੇ ਫਸ ਜਾਂਦੇ ਆ, ਬਾਅਦ ਦੇ ਵਿੱਚ ਵਕੀਲਾਂ ਦੇ ਕੋਲ ਜਾਣਾ ਪੈਂਦਾ, ਬੜਾ ਉਹ ਵੀ ਸਿਸਟਮ ਗਲਤ ਹੈ। ਕਈ ਵਾਰੀ ਡਰਾਈਵਰ ਨੂੰ ਪਤਾ ਹੁੰਦਾ, ਡੈਲੀਬਰੇਟਲੀ ਉਹ ਇਨਵੋਲਵ ਹੁੰਦੇ ਆ, ਕਿਉਂਕਿ ਕਈ ਵਾਰ ਈਜ਼ੀ ਮਨੀ ਬੰਦੇ ਨੂੰ ਲੱਗਦਾ ਵੀ ਯਾਰ ਅਸੀਂ ਈਜ਼ੀ ਮਨੀ ਬਣਾ ਲਈਏ ਅਤੇ ਆਪਾਂ ਇੱਕ ਗੇੜਾ ਹੀ ਲਾਉਣਾ ਹੈ, ਅਤੇ ਇੱਕ ਗੇੜਾ ਲਾ ਲਿਆ ਤਾਂ ਫਿਰ ਜ਼ਿੰਦਗੀ ਸੈੱਟ ਆ। ਪਰ ਉਹ ਐਸਾ ਮੁੜ ਕੇ ਬੰਦਾ ਫਸਦਾ, ਫਿਰ ਸਾਰੀ ਜ਼ਿੰਦਗੀ ਖਰਾਬ ਹੀ ਹੁੰਦੀ ਆ। ਅਤੇ ਜਿਹੜੇ ਤਾਂ ਅਸੀਂ ਹੈਗੇ ਹਾਂ ਪ੍ਰਵਾਸੀ ਇਮੀਗਰੈਂਟਸ ਹਾਂ ਜਿਹੜੇ ਆਪਾਂ, ਉਹਨਾਂ ਨੂੰ ਤਾਂ ਚਲੋ ਡੈਪੂਟੇਸ਼ਨ ਦੀ ਪੋਲਿਸੀ ਰੂਲ ਇੱਕ ਅਲੱਗ ਹੈ, ਬਟ ਜੇ ਉਹ ਚਾਹਣ, ਜੇ ਉਹ ਆਪਣੀ ਆਈ 'ਤੇ ਆ ਜਾਣ ਤਾਂ ਉਹ ਬੜੀ ਛੇਤੀ ਤੁਹਾਨੂੰ ਇੱਥੋਂ ਭੇਜ ਵੀ ਸਕਦੇ ਆ, ਡਿਪੋਰਟ ਵੀ ਕਰ ਸਕਦੇ ਆ। ਸੋ ਇਹਨਾਂ ਕੰਮਾਂ 'ਚੋਂ ਤਾਂ ਆਪਾਂ ਬਹੁਤ ਦੂਰ ਰਹੀਏ। ਈਵਨ ਲੜਾਈ ਝਗੜਿਆਂ 'ਚੋਂ ਕੋਈ ਵੀ ਇਲੀਗਲ ਐਕਟੀਵਿਟੀ ਆ, ਬਿਲਕੁਲ ਉਸ ਚੀਜ਼ ਦੇ ਨੇੜੇ ਵੀ ਨਾ ਜਾਓ, ਜਿੰਨਾ ਪਰਹੇਜ਼ ਕਰ ਸਕਦੇ ਹੋ ਕਰੋ, ਬਿਲਕੁਲ ਕਲੀਨ ਰੱਖੋ ਆਪਣਾ ਰੈਕਡ, ਆਪਣਾ ਸਿਸਟਮ, ਆਪਦੀ ਜ਼ਿੰਦਗੀ ਵੀ ਬੜੇ ਆਪਦਾ ਸੁਚਾਰੂ ਢੰਗ ਨਾਲ ਰਹੋ। ਬੈਟਰ ਲਿਵਿੰਗ ਲਈ ਆਏ ਉਹਨੂੰ ਬੈਟਰ ਹੀ ਬਣਾਓ, ਫੋਕਸ ਤੁਹਾਡਾ ਕੰਮ 'ਤੇ ਹੋਵੇ, ਤੁਹਾਡੀ ਲਾਈਫ 'ਤੇ ਹੋਵੇ। ਸੋ ਇਹ ਅਗੇਨ ਬਹੁਤ ਵੱਡੀ ਖਬਰ ਸੀ, ਬੜੀ ਸ਼ੌਕਿੰਗ ਨਿਊਜ਼ ਸੀ ਇਹ, ਔਰ ਹਜੇ ਵੀ ਸ਼ੌਕਿੰਗ ਹੀ ਹੈ। ਜਿਹੜੇ ਵੀ ਬੰਦੇ ਇਨਵੋਲਵ ਆ, 5 ਫੋਟੋਆਂ ਤੋਂ ਇਲਾਵਾ ਜੋ ਵੀ ਹੈਗੇ ਆ, ਈਵਨ ਅੱਛਾ ਇਹਦੇ ਪਿੱਛੇ ਕੋਈ ਕੌਨਸਪੀਰੇਸੀ ਵੀ ਹੋ ਸਕਦੀ ਹੈ, ਇਹ ਵੀ ਨਹੀਂ ਪਤਾ। ਇਹ ਹੁਣ ਆਪਾਂ ਔਨ ਦ ਅਦਰ ਹੈਂਡ ਵੀ ਗੱਲ ਜਿਹੜੀ ਆ ਉਹ ਕਰ ਲਈਏ ਕਿ ਵੈਸੇ ਤਾਂ ਪੁਲਿਸ ਨੇ ਜੇ ਨਾਮ ਲਿਆ, ਚਾਹੇ ਮਿਲਟਨ ਵਾਲਾ, ਚਾਹੇ ਇਹਨਾਂ ਨੇ ਫਰੈਂਡਸ ਫਰਨੀਚਰ ਦਾ ਲਿਆ, ਤਾਂ ਪੁਲਿਸ ਨੇ ਜੇ 11 ਮਹੀਨੇ ਆਪਰੇਸ਼ਨ ਚਲਾਇਆ ਤਾਂ ਪੁਲਿਸ ਨੇ ਕੋਈ ਕੱਚਾ ਕੰਮ ਨਹੀਂ ਕੀਤਾ ਹੋਣਾ। ਸਾਡੇ ਨਾਲੋਂ ਵੱਧ ਔਥੈਂਟਿਕ ਹੈ ਪੁਲਿਸ ਸਾਡੇ ਤੋਂ, ਫਿਰ ਵੀ ਕੋਈ ਨਾ ਕੋਈ ਗਲਤੀ ਹੋ ਸਕਦੀ ਆ, ਕੋਈ ਫਿਗਰਸ ਦੇ ਵਿੱਚ, ਕੋਈ ਨਾਮ ਦੇ ਵਿੱਚ, ਬਟ ਪੁਲਿਸ ਕੋਈ ਗਲਤੀ ਨਹੀਂ ਕਰ ਸਕਦੀ। ਔਰ 11 ਮਹੀਨੇ ਦੇ ਆਪਰੇਸ਼ਨ ਤੋਂ ਬਾਅਦ ਉਹਨਾਂ ਨੇ ਅੱਜ ਕਾਨਫਰੰਸ ਕਰਕੇ ਜੇ ਇਹ ਨਾਮ ਲਏ ਹੈ,
ਚਾਹੇ ਮਿਲਟਨ ਵਾਲਾ ਤੇ ਚਾਹੇ ਅਰਜੈਂਟੀਨਾ ਵਾਲਾ, ਮਿਸੀਸਾਗਾ ਵਾਲਾ, ਤਾਂ ਮੈਨੂੰ ਨਹੀਂ ਲੱਗਦਾ ਆਪਾਂ ਪੁਲਿਸ ਨੂੰ ਚੈਲੰਜ ਕਰ ਸਕਦੇ। ਹਾਂ, ਕੱਲ੍ਹ ਨੂੰ ਜਿਨ੍ਹਾਂ ਦੇ ਨਾਮ ਆਏ ਆ, ਜਿਨ੍ਹਾਂ ਦੇ ਨਾਮ ਲਏ ਆ, ਉਹ ਲੀਗਲੀ ਜਿਹਨੂੰ ਮਰਜ਼ੀ ਆਪਦਾ ਕੋਰਟ ਦੇ ਵਿੱਚ ਜਾ ਸਕਦੇ ਆ, ਵਕੀਲ ਕਰ ਸਕਦੇ ਆ। ਹਾਂ, ਉਹ ਕੋਈ ਸਾਨੂੰ ਆਪਣਾ ਵਰਜਨ ਦੇਣਾ ਚਾਹੁੰਦੇ ਆ ਜਾਂ ਲੋਕਾਂ ਨੂੰ, ਪਬਲਿਕ ਨੂੰ ਕੋਈ ਆਪਣਾ ਰਿਐਕਸ਼ਨ ਦੇਣਾ ਚਾਹੁੰਦੇ ਆ, ਤਾਂ ਉਹ ਬਿਲਕੁਲ ਏਅਰ 'ਤੇ ਆ ਜਾਣ, ਸਾਡੇ ਏਅਰ 'ਤੇ ਆ ਕੇ ਜੇ ਕੋਈ ਗੱਲ ਕਰਨੀ ਚਾਹੁੰਦੇ ਆ ਤਾਂ ਕਰ ਸਕਦੇ ਆ, ਕਿਸੇ ਹੋਰ ਰੇਡੀਓ TV ਮੀਡੀਆ 'ਤੇ ਜਾ ਸਕਦੇ ਆ, ਜਾਂ ਆਪਣਾ ਵੀਡੀਓ ਜਾਂ ਆਪਣੀ ਕੋਈ ਨਿਊਜ਼ ਕਿਸੇ ਨੈਸ਼ਨਲ ਮੀਡੀਆ ਨੂੰ ਦੇ ਸਕਦੇ ਆ, ਤਾਂ ਕਿ ਲੋਕਾਂ ਨੂੰ ਕਲੀਅਰ ਹੋ ਜਾਵੇ ਕਿ ਜੇ ਕੋਈ ਮਿਸਕਨਸੈਪਸ਼ਨ ਵੀ ਹੈ, ਜੇ ਕੋਈ ਮਿਸਕਮਿਊਨੀਕੇਸ਼ਨ ਹੈ ਤਾਂ ਉਹ ਵੀ ਕਲੀਅਰ ਹੋ ਜਾਵੇ। ਬਟ ਇਹ ਆਲਰੇਡੀ ਸਵੇਰੇ 10:30 ਵਜੇ 11 ਵਜੇ ਦੀ ਕਾਨਫਰੰਸ ਹੋਈ ਹੈ, ਸ਼ਾਮ ਦੇ 6 ਵੱਜਣ ਵਾਲੇ ਆ, 5:30 ਹੋ ਗਏ ਆ, ਅਤੇ ਪੁਲਿਸ ਦੀ ਕਾਨਫਰੰਸ ਤੋਂ ਬਾਅਦ ਉਸ ਤੋਂ ਬਾਅਦ ਕੋਈ ਅਪਡੇਟ ਆਇਆ ਨਹੀਂ ਗਾ। ਅਤੇ ਬਾਕੀ ਮੈਂ ਤੁਹਾਨੂੰ ਸਾਰਾ ਅਪਡੇਟ ਦੇਤਾ। ਆਹ ਫੋਟੋਆਂ ਬੜੀਆਂ ਕਲੀਅਰ ਨੇ। ਪਹਿਲੇ ਨੰਬਰ 'ਤੇ ਖਲੀਲ ਅਮੀਨ ਹੈ, ਜਸਪ੍ਰੀਤ ਸਿੰਘ ਹੈ, ਰੇ IP ਹੈ, ਰਵਿੰਦਰ ਬੋਪਰਾਏ ਹੈ ਅਤੇ ਗੁਰਦੀਪ ਗਾਖੜ ਹੈ। ਸੋ ਇਹ ਪੁਲਿਸ ਵੱਲੋਂ ਜੋ ਜਾਣਕਾਰੀ ਸਾਂਝੀ ਕੀਤੀ ਗਈ ਹੈ ਇਹ ਉਹ ਹੈ, ਅਤੇ ਉਸ ਬਿਹਾਫ 'ਤੇ ਆਪਾਂ ਤੁਹਾਨੂੰ ਸਾਰੀ ਇਨਫੋਰਮੇਸ਼ਨ ਦੇ ਰਹੇ ਹਾਂ। ਸੋ ਇਹਦੇ 'ਚ ਕਈ ਚੀਜ਼ਾਂ ਨੇ, ਮੈਂ ਜਿਸ ਚੀਜ਼ 'ਤੇ ਫੋਕਸ ਪਾਉਣਾ ਚਾਹੁੰਦਾ ਰਿਹਾ ਵਾਰ-ਵਾਰ, ਉਹ ਇਹ ਹੈ ਵੀ ਇੱਕ ਤਾਂ ਆਪਣੇ ਬੰਦਿਆਂ ਦਾ ਨਾਮ ਆਵੇ ਹੀ ਕਿਉਂ, ਆਪਣੇ ਬੰਦਿਆਂ ਦੀ ਇਨਵੋਲਵਮੈਂਟ ਹੋਵੇ ਹੀ ਕਿਉਂ, ਕਿੰਨਾ ਇਹ ਕੈਨੇਡਾ ਵਰਗੇ ਮੁਲਕ 'ਚ ਆ ਕੇ ਵੀ ਇਹ ਹੁਣ ਟੈਗ ਲੱਗ ਗਿਆ। ਹੁਣ ਅੱਗੇ ਸਟੂਡੈਂਟਾਂ ਦੇ ਨਾਲ ਵੀ ਸਾਰੇ ਗਲਤੀ ਕਰਦੇ ਆ, ਥੋੜ੍ਹੇ ਬਦਨਾਮ ਸਾਰੇ। ਹੁਣ ਇਹਦੇ ਵਿੱਚ ਵੀ ਹੁਣ ਨਾਲ ਇਹ ਵੀ ਜੁੜ ਜੂਗਾ ਜੀ, ਇਹ ਤਾਂ ਡਰੱਗ ਵੀ ਵੇਚਦੇ ਆ, ਇਹ ਤਾਂ ਬਾਰਡਰੋਂ ਪਾਰੋਂ ਡਰੱਗ ਵੀ ਲੈ ਕੇ ਆਉਂਦੇ ਆ, ਹੈ ਨਾ, ਇਹ ਤਾਂ ਨਸ਼ੇ ਦੇ ਵਪਾਰੀ ਆ। ਫਿਰ ਆਪਣੀ ਕੀ ਇੱਜ਼ਤ ਰਹਿ ਜੂਗੀ ਦੱਸੋ। ਸੋ ਰਹਿ ਵੀ ਕੀ ਗਈ, ਹੁਣ ਤਾਂ ਜਿਵੇਂ ਕੁਲਦੀਪ ਜੀ ਨੇ ਕਿਹਾ ਵੀ ਇਹ ਪਹਿਲਾਂ ਵੀ ਬੜੀ ਵਾਰੀ ਹੋਇਆ, ਇਹ ਹੁਣ ਵੀ ਹੋ ਰਿਹਾ ਜਿਹੜਾ। ਅਤੇ ਇੱਜ਼ਤ ਆਪਣੀ ਦੱਸੋ ਕੀ ਰਹਿ ਕੀ ਗਈ ਵੀ, ਕਿੰਨੀ ਕੁ ਵਾਰੀ ਹੋਰ ਇਹ ਕੁਛ ਹੋਊਗਾ, ਕਿੰਨੀ ਮਾੜੀ ਗੱਲ ਆ, ਕਿੰਨੀ ਬਦਨਾਮੀ ਵਾਲੀ ਗੱਲ ਆ। ਅੱਛਾ, ਬੈਕ ਹੋਮ ਇਹ ਸਵੇਰੇ ਸਾਰੀਆਂ ਪੰਜਾਬ ਦੀਆਂ ਅਖਬਾਰਾਂ 'ਚ ਵੀ ਲੱਗ ਜਾਣੀ ਹੈ, ਠੀਕ ਹੈ। ਇਹ ਸਵੇਰੇ ਜਦੋਂ ਤੁਸੀਂ ਉੱਠਣਾ ਵਾ ਅਤੇ ਪੰਜਾਬ ਕੇਸਰੀ, ਜਗਬਾਣੀ, ਅਜੀਤ, ਭਾਸਕਰ, ਇਹ ਸਾਰੀਆਂ 'ਚ ਖਬਰ ਲੱਗਣੀ ਹੈ। ਇਹ ਨੈਸ਼ਨਲ ਜਿਹੜਾ ਉਹਨਾਂ ਦਾ ਪੇਜ ਹੁੰਦਾ, ਠੀਕ ਆ। ਜਿਹੜੇ ਸਾਡੇ ਕੋਲ ਜਿੱਥੇ ਵੀ ਸੀਨੀਅਰ ਪੱਤਰਕਾਰ ਹੈ, ਜਿਵੇਂ ਮੈਂ ਨਾਮ ਹੀ ਲੈ ਦੇਣਾ ਸਤਪਾਲ ਜੌਹਲ ਜੀ ਆ, ਹੁਣ ਉਹ ਟਰਸਟੀ ਵੀ ਬਣ ਗਏ, ਅਤੇ ਉਹਨਾਂ ਨੇ ਵੀ ਭੇਜਣੀ ਹੈ ਇਹ ਖਬਰ, ਇਹ ਲੱਗਣੀ ਆ ਉੱਥੇ। ਅੱਛਾ, ਹੁਣ ਉੱਥੇ ਬੈਕ ਹੋਮ ਸਾਡੇ ਮਾਂ ਬਾਪ ਦੇ ਉੱਪਰ ਇਹਦਾ ਕੀ ਪ੍ਰਭਾਵ ਜਾਊਗਾ। ਜਦੋਂ ਮੇਰੇ ਫਾਦਰ ਰੋਜ਼ ਪੜ੍ਹਦੇ ਆ ਅਖਬਾਰ, ਤੁਹਾਡੇ ਵੀ ਪੜ੍ਹਦੇ ਹੋਣਗੇ ਘਰ ਦੇ ਅਖਬਾਰ, ਮੇਰੇ ਤੋਂ ਲਿਖ ਕੇ ਲੈ ਲਓ ਵੀ ਸਵੇਰੇ ਸਾਨੂੰ ਸਾਡੀਆਂ ਮਾਵਾਂ ਦੇ ਅਤੇ ਸਾਡੇ ਬਾਪੂ ਉਹਨਾਂ ਦੇ ਫੋਨ ਆਏ ਲਓ ਵੀ ਇੰਨਾ ਨਸ਼ਾ ਫੜ ਲਿਆ। ਅੱਛਾ, ਜਿਹੜੇ ਉੱਥੇ ਬੈਠੇ ਸਰਕਾਰਾਂ ਦੀ ਗੱਲ ਆਪਾਂ ਕਰਦੇ ਹਾਂ, ਪੰਜਾਬ ਦੀ ਗੱਲ, ਜਦੋਂ ਕਹਿੰਦੇ ਨਸ਼ਾ ਬਹੁਤ ਹੈ ਜੀ, ਸਰਕਾਰਾਂ ਨੇ ਲਿਆ ਤਾ, ਵਿਕਾਤਾ, ਇਹ ਕਰਤਾ, ਉਹ ਕਰਤਾ, ਨਸ਼ਾ ਖਤਮ ਨਹੀਂ ਹੋ ਰਿਹਾ। ਹੁਣ ਜਦੋਂ ਉਹਨਾਂ ਨੂੰ ਪਤਾ ਲੱਗੂਗਾ ਵੀ ਕੈਨੇਡਾ ਦੇ ਵਿੱਚ 500 ਕਿਲੋ ਨਸ਼ਾ ਫੜਿਆ ਗਿਆ, ਮੈਥ ਵਰਗਾ, ਕੋਕੇਨ ਵਰਗਾ ਅਤੇ ਕੈਟਾਮਿਨ ਵਰਗਾ, ਉਹਨਾਂ ਨੂੰ ਤਾਂ ਕੈਟਾਮਿਨ ਅਤੇ ਮੈਥ ਦਾ ਪਹਿਲੀ ਗੱਲ ਪਤਾ ਹੀ ਨਹੀਂ ਹੋਣਾ, ਠੀਕ ਆ। ਚਿੱਟੇ ਦਾ ਉਹਨਾਂ ਨੂੰ ਪਤਾ, ਕੋਕੇਨ ਦਾ ਕੋਈ ਜੇ ਉਹਨਾਂ ਨੂੰ ਮਾੜਾ ਮੋਟਾ ਸਮਝ ਆ ਜਾਵੇ ਤਾਂ ਆ ਜਾਵੇ, ਨਹੀਂ ਤਾਂ ਉਹਨਾਂ ਨੂੰ ਪਤਾ ਹੀ ਨਹੀਂ ਹੋਣਾ ਵੀ ਇਹ ਕਿੱਡੇ ਖਤਰਨਾਕ ਨਸ਼ੇ ਆ। ਅਤੇ ਇੱਕ ਤਾਂ ਉਹਨਾਂ ਦੇ ਮਨਾਂ ਦੇ ਵਿੱਚ ਇਹ ਗੱਲ, ਪਹਿਲੀ ਗੱਲ ਵੀ ਇੰਨਾ ਨਸ਼ਾ ਉੱਥੇ, ਦੂਜੀ ਗੱਲ ਜਿਹੜੇ ਬੰਦੇ ਫੜੇ ਗਏ ਉਹਨਾਂ 'ਚ ਪੰਜਾਬੀ, ਤੀਜੀ ਗੱਲ ਵੀ ਸਾਡੇ ਬੱਚੇ ਉੱਥੇ ਆ, ਫਿਰ ਤਾਂ ਉਹ ਵੀ ਖਾਂਦੇ ਹੋਣਗੇ, ਉਹ ਵੀ ਖਾਣ ਲੱਗ ਜਾਣਗੇ, ਤਾਂ ਉਹਨਾਂ ਨੂੰ ਵੀ ਮਿਲ ਸਕਦਾ, ਉੱਥੇ ਵੀ ਹੈਗਾ। ਭੰਗ ਵਾਲਾ ਮਸਲਾ ਪਹਿਲਾਂ ਰੋ ਹਟ ਕੇ ਵੀ ਇੰਨਾ ਬੁਰਾ ਹਾਲ ਹੋ ਗਿਆ, 50-60 ਸਟੋਰ ਹੋ ਗਏ, 100-200 ਹੋ ਜਾਣੇ ਆ, ਬੁਰਾ ਹਾਲ ਹੋਇਆ ਪਿਆ, ਇੰਨੀ ਭੰਗ ਹੈ। ਚਲੋ ਲੋਕ ਉਹਦੇ 'ਤੇ ਮੈਨੂੰ ਕਹਿੰਦੇ ਵੀ ਯਾਰ ਮੈਨੂੰ ਨਹੀਂ ਪਤਾ ਭੰਗ ਬਾਰੇ, ਠੀਕ ਹੈ ਜੀ, ਮੈਨੂੰ ਨਹੀਂ ਪਤਾ, ਲੋਕ ਕਹਿੰਦੇ ਦਵਾਈ ਹੈ, ਚਲੋ ਠੀਕ ਹੈ। ਹੁਣ ਇਹ ਤਾਂ ਨਹੀਂ ਦਵਾਈ, ਇਹ ਤਾਂ ਅਸੀਂ ਕਹਿੰਦੇ ਰੱਬ ਦੁਸ਼ਮਣ ਵੀ ਨਾ ਇਹੋ ਜਿਹਾ ਨਸ਼ਾ ਕਰੇ, ਇਹੋ ਜਿਹੇ ਨਸ਼ੇ 'ਤੇ ਲੱਗੇ, ਇਹ ਤਾਂ ਖਤਮ ਹੈ। ਉਸ ਤੋਂ ਬਾਅਦ ਵਾਪਸੀ ਦਾ ਕੋਈ ਰਾਹ ਨਹੀਂ ਹੈਗਾ। ਸੋ ਇਹ ਚੀਜ਼ਾਂ ਕੋਈ ਬਦਨਾਮੀ ਜਿਹੜੀ ਹੈ ਉਹ ਵੱਖਰੀ ਹੈ। ਹੁਣ ਸਾਰੇ ਗਲੋਬਲ ਨੇ, CP ਨੇ, ਟੋਰਾਂਟੋ ਸਟਾਰ ਨੇ, ਸਾਰਿਆਂ ਦੇ ਉੱਪਰ ਇਹ ਫੋਟੋਆਂ ਲੱਗ ਗਈਆਂ, ਅਤੇ ਉਹ ਸਿੰਘ, ਬੋਪਰਾਏ, ਗੁਰਦੀਪ, ਇਹ ਸਾਰਿਆਂ ਨੂੰ ਪਤਾ ਹੈ ਕਿਹਨਾਂ ਦੇ ਨਾਮ ਨੇ। ਉਹ ਜਿਹੜੇ ਦੋ ਉਹ ਨੇ, ਇੱਕ ਉਹ ਮੈਨੂੰ ਲਹਿੰਦੇ ਪੰਜਾਬ ਵਾਲੇ ਲੱਗਦੇ ਆ, ਹੈ ਨਾ, ਅਤੇ ਉਹ ਵੀ ਉਹਨਾਂ ਦੇ ਉੱਥੇ ਤੱਕ ਵੀ ਇਹ ਗੱਲ ਜਾਊਗੀ। ਇਹਦਾ ਹੁਣ ਇਹ ਇੱਕ ਜ਼ਰੂਰ ਹੈ, ਇਹ ਰੇ IP ਹੈ ਜਾਂ ਵਿਪ ਹੈ, ਜੋ ਵੀ ਇਹਦਾ ਨਾਮ ਹੈ, ਇਹਨਾਂ ਦਾ ਕੁਛ, ਚਲੋ ਇਹਨਾਂ ਬਾਰੇ ਆਪਾਂ ਕੋਈ ਕਮੈਂਟ ਕਰ ਨਹੀਂ ਸਕਦੇ। ਸੋ ਇਹ ਗੱਲ ਤਾਂ ਅੱਜ ਕਰਨੀ ਸੀ ਆਪਾਂ ਹੌਸਪੀਟਲ ਵਾਲੀ ਸਿਸਟਮ, ਹੌਸਪੀਟਲ ਦੇ ਬਾਰੇ ਵੀ, ਜਿਹੜੀ ਵੀਡੀਓ ਤੁਹਾਨੂੰ ਮੈਂ ਸਵੇਰੇ ਵੀ ਦਿਖਾਈ ਵੀ ਇੱਕ ਬੰਦਾ ਕੈਨੇਡਾ ਦੇ ਮਰੀਜ਼ ਹੈ, ਹੌਸਪੀਟਲ 'ਚ ਲੰਮਾ ਪੈ ਕੇ ਵੀਡੀਓ ਬਣਾ ਕੇ ਦੱਸ ਰਿਹਾ ਵੀ ਕਿਵੇਂ ਖੱਜਲ ਹੋਇਆ, ਉਹ ਤੁਹਾਨੂੰ ਥੋੜ੍ਹੀ ਜਿਹੀ ਸਵੇਰੇ ਦਿਖਾਈ ਸੀ, ਅਤੇ ਉਹਦੇ ਬਾਰੇ ਸੋਚਿਆ ਸੀ ਗੱਲ ਕਰਾਂਗੇ।
पर ये होर ही कुछ निकल के आ गया सामने। तो बाकी जो भी क्लीयर हो जाएगियां चीज़ां हौली हौली आने वाले समय दे विच। ते अद्धे घंटे की कॉन्फ्रेंस है, तुसीं भी सुनो मैं भी सुनदा, तो जिहड़ी कोई इंपॉर्टेंट जानकारी होएगी विचों आपां उहदे बारे गल कर लांगे। तो ऑन एयर करदे आं ते बड़े गौर नाल ध्यान नाल सुणे। थोड़ी जी अगे कर दो। Good morning, everyone, and welcome. आवाज़ करियो ना। I'm Sergeant Jennifer Trimble of Corporate Communications here at Peel Regional Police. Before we begin, I'd like to take this time to ask everyone to double check and turn off your cell phones and electronic devices, please. This morning, Deputy Chief Nick Milinovich from Investigative and Emergency Services Command will be providing details about Project Zucaritis, a narcotics investigation by the Specialized Enforcement Bureau. After this announcement, there will be an opportunity for questions. We ask that all questions be related specifically to this project. I ask that you please limit to one question with one follow-up so we can answer as many inquiries as possible. Please use the microphone to ensure you are clearly heard and understood. A media release will be issued shortly after the conclusion of this media update and will include links to all the information provided today. A full video of this conference will also be available on the Peel Regional Police YouTube channel. I would now like to call to the podium the Chair of the Police Services Board, Mr. Ron Chatta. Good morning, everyone. I'm Ron Chatta, Chair of the Peel Police Services Board. I'm honored to be here today. In these particularly difficult last few months, it is important to continue to recognize the incredible work of all our officers, including those from the Specialized Enforcement Bureau. Today is yet another example of how the dedication of Peel Regional Police members helps keep our community safe. On behalf of everyone from the Peel Police Services Board, I thank you for your excellence and commitment. We remain committed to supporting the dismantling of organized crime in our region. At this point, I would like to invite Deputy Nick Milinovich to the podium. Thank you, sir. Good morning, and thank you for joining us as we share information on Project Zucaritis. Over the last 11 months, our Specialized Enforcement Bureau have been investigating a large-scale international drug trafficking ring. This investigation was dubbed Project Zucaritis. Our service led this project with support from the United States Homeland Security Investigations in Detroit and Chicago, along with the Border Enforcement Security Task Force in Buffalo. As a result of those efforts, I am very pleased to announce that our service has executed the single largest seizure in our service's history. To date, a total of 383 kilograms of cocaine, methamphetamine, and ketamine has been seized. Investigators have charged and taken into custody numerous people responsible for this investigation. Detective Sergeant Earl Scott will elaborate on those charges and the people that have been charged when he's invited to the podium. We are extremely proud of this work and our team's efforts towards addressing this type of criminal activity. This seizure now brings the total value of drugs seized by the Peel Regional Police to over $40 million in the year 2022. What you see here before you serves as more evidence of our collective commitment towards erasing organized crime and the type of organized crime which targets our communities. It is a priority for our service, our community, and we will not tolerate criminals who profit by preying on people in our community and using those profits to finance other criminal activities. And I would like to take this opportunity to share two messages. The first is for people who are struggling with addictions, who are directly or indirectly affected by addiction.
We encourage you to look for help. And as a service, we will do everything we can to help you find that help. For the people who use those vulnerabilities and target our vulnerable in our community, we will continue with the type of enforcement efforts which have resulted in this seizure today in order to crack down on organized crime and hold those responsible accountable for their activities. In addition, I would like to thank the Ontario government for the funding provided through the Criminal Intelligence Service of Ontario. I would also really like to congratulate the women and men of our Specialized Enforcement Bureau, whose commitment and work towards improving our community safety have resulted in the seizure that you see here before you today. At this point, I would like to invite Detective Sergeant Earl Scott to the podium, where he will take you through the details of the investigation and any specifics related to that investigation. Thank you. Thank you, Deputy. Good morning. I'm Detective Sergeant Earl Scott with the Peel Regional Police Specialized Enforcement Bureau and the investigator in charge of the Project Zucaritis team. In November 2021, we commenced an 11-month-long investigation into a trafficking ring that extended across the Greater Toronto Area and into the United States. Through our investigation, our officers arrested and charged several members of a large drug trafficking ring. This group was known to be operating commercial businesses to transport illegal drugs into the GTA. Peel Regional Police have seized 383 kilograms of drugs with an estimated street value of $25.25 million. 182 kilograms of methamphetamine have been seized. 186 kilograms of cocaine have been seized, and 38 kilograms of ketamine have been seized. A business identified as North King Logistics, located at 50 Steeles Avenue in Milton, has been identified as a commercial trucking business used to transport and distribute the illegal drugs. A second business, Friends Furniture, located at 2835 Argentia Road in Mississauga, has also been identified as a transfer hub through the investigation. This investigation has led to the arrests and charges on the following individuals. Kalula Amin, a 46-year-old from Caledon, has been charged with 2 counts of of trafficking in a controlled substance. Jaspreet Singh, a 28-year-old from Brampton, has been charged with 1 count of trafficking and 1 count of possession of property obtained by crime. Ray Ip, a 27-year-old man from Richmond Hill, has been charged with 4 counts of possession for the purpose of trafficking. Ravinder Bopare, a 27-year-old man from Mississauga, has been charged with 1 count of trafficking and 1 count of possession of property obtained by crime. The last party, Gurdeep Gakal, a 38-year-old from Caledon, has been charged with 1 count of trafficking in a controlled substance. This accused is currently in custody in the U.S. on a warrant issued by the Northern District of Illinois for violations of the U.S. drug conspiracy laws. I'd like to thank my colleagues in the Specialized Enforcement Bureau for their incredible investigative work and their tireless efforts, without which this wouldn't have been possible. And I'd also like to thank the assistance provided by our U.S. law enforcement partners. This concludes my update into Project Zucaritis, and I'm happy to answer any questions you might have. Doesn't the fact that this is the largest seizure, and it's an amazing seizure you guys have done, but doesn't it point to the fact that the problem of drugs here and almost everywhere is only getting worse? The numbers seem to be going up. The amount you seize, the amount of people arrested, every year it seems to get worse and worse. Is enforcement working, in your opinion? Absolutely. I believe you're correct that drugs are becoming more commonplace and seizures are getting bigger. Peel Police and the Specialized Enforcement Bureau will do everything they can to investigate drug trafficking, and we'll continue to do that. Sorry, I'm just going to step in really quickly and
and complement that answer. And really here at our service, that's why it's not just about enforcement. In Peel, as we see here today, enforcement's an incredibly important part of the response to the issue relating to organized criminal activity, which traffics drugs. But by itself, it's ineffective. You'll notice in my opening remarks, I talked about the need for people who are struggling with addiction to find help. And the reality is what we've incorporated here in Peel is not exclusively enforcement. An important piece for police to be aware of, considerate of, and invest in, but that needs to be coupled with things like prevention, social development, supporting our community, and helping people that are struggling with the addictions, which would have ultimately received these drugs, to get help. I got a question. Thank you. From Postmedia, just wondering about a couple of questions on this. Obviously, congratulations on the bus. It's a major deal. I want to talk about the guns that would be part of this organization, as I know you've made arrests in that regard, and also how much cash was seized, because I understand there's some. And I think, if you don't mind, the best you can, I mean, you mentioned Argentia, which is right here. This was happening right near, and the other place in Milton too, in the community. All of this is going on, and obviously you did some great detective work to figure it out, but it shows you that right under people's noses all of this is happening. And it is, as Deputy Milinovich mentions, this is affecting our teenagers, our kids, our adults that are getting addicted on this stuff, and it's causing so much social trouble. So there's, I guess what I'm asking, a little bit of a deeper dive into how this all came about, and a little bit about the violence that goes with this as well. I'm going to answer the first part of your question. There were no firearms seized as a result of this investigation, and we've seized approximately $70,000 in Canadian currency. And maybe I'll refer to the deputy on anything further than that. Sure. Absolutely, and thank you for that. You know, it's an excellent question, and it's very true. The reality is, organized crime has no boundaries. You know, as invested as we are in different techniques and different processes in order to catch them, they are equally as invested in protecting their enterprises and continuing to benefit and profit from that. And this is why it becomes so incredibly important that police don't engage in these types of efforts by themselves. We need the community. We cannot be everywhere. We need the community to access programs like Crime Stoppers. You know, the reality is we will tolerate what we allow. And so, you know, the second part of this press conference is it's a tremendous opportunity to have a platform and encourage our community to become engaged with their police service. We're here to protect you, and we want to protect our kids. And really that is where we will definitely make a difference, and we can begin to erase organized crime, which is willing to take advantage of the vulnerable in our community. Can I follow it up? Is this a large amount over those two places, or is this over a period of time? I'm going to defer to Detective Sergeant Earl Scott. I can't get into investigative details, but as it's currently before the courts, but this is over a period of time. And the other thing is, just judging by the, you know, the smaller amount of money that you were able to find, I don't know what we can infer from that, but is it possible that you were able to prevent that $25 million from going into it, and that this is a major blow in that regard, or is there money offshore or other places that you can't get at? We'll be investigating any leads that we get, and we'll continue to do that. I just have one more, sorry, just one more. I wonder, you show the accused there. Do you know if they all are, when they're going to court, are they on bail already, that kind of thing? Can we get an update there? Certainly. The four accused, other than Mr. Gurdeep Gakul,
have already been to court and had their bail hearings. Mr. Gatko is still in custody in the U.S. A warrant has been issued for his arrest from Peel Police, and we'll be liaising with our U.S. partners as far as the timeline is when he'll be returning to Canada. You mentioned 40 million so far this year. Are we already at a record of amount of drugs seized this year so far compared to years past, given this one? Yes, I would say that's a record for the year, yes. Sorry, can I just interrupt for a moment? Would the media please use the microphones at either end, please? I see names and labels on the packages. Are you able to go into a bit more detail about what those mean? I can speak to the project name Zucaritis. In Spanish, if you Google search it, it means sugar or sugary cereal. And that label was on some of the drug packaging, and that's where we derived the name from. As far as the other labeling, drug traffickers will put different labels on just so they can organize the product and identify their product as well. Is there any sort of interesting areas where these were found? Were they being hidden in couches or furniture? You mentioned the furniture company. Is there anything unusual about where these drugs were hidden? What I can say is that some of the drugs were concealed in the used in the rear of tractor trailers in commercial trucking, concealed within legitimate loads of goods. When these drugs were making it onto the street, were you able to identify where? Was it just in Peel region, or was it across, and were you working with other law enforcement in Ontario as well? You mentioned the U.S., but who else was involved here? This investigation was initiated and centered in Peel region. We did collaborate with partners in the U.S. As far as the destination for the drugs, they were coming into Peel and the Greater Toronto area, and I couldn't say where exactly they'd be distributed to from that. Do you think they were coming over from the States, or were they coming elsewhere into Canada? How were they getting here and then being distributed around? So we identified the fact that they were coming through commercial trucking over the border, and being concealed within the commercial trucks. Or do you know where they were originating from, though? Were they getting into the States? I couldn't speak to the source exactly as far as this investigation goes, no. Just 1 second, yeah. Sir, I'm Jaswant Singh from Premiership. My question is, are we doing something to train the industry, like logistic industry, especially the drivers, as well, to how to educate them and how to get them aware so that they should not get involved into this kind of activities? At the same time, what we're doing to the business owners, right, to prevent this kind of crime? Again, another terrific question, and the answer quite simply is yes. You know, not only exclusive to drug trafficking, one of the things that our service has recognized is the way that we approach criminal activity is one part the community, of course, you know, the commitment from our members, but also a willingness of our corporate community to be engaged with us. So we regularly share prevention messages, look for opportunities to build relationships with them so that we can insulate them from also being targeted. So yes, we are doing everything we can to make sure that, you know, in this particular case, logistics companies are aware of the types of activities which they may face and pose risk to their business. And then the second part of your question, you know, the reality is, again, there are so many different approaches that people who are looking for opportunities to profit will take. And, you know, in this circumstance, we see one where people are importing drugs or bringing drugs across the border.
But again, it becomes incredibly important for us to work with those communities. So we welcome any partnership with anybody in order to isolate them from those problems. Thank you, sir. Okay. To answer your question, sir, especially for the young drivers, it's also very important if they follow the ministry's guideline and make sure they check their loads are properly sealed. And obviously, this industry, we get, especially the Peel region, the majority of the loads are going through Peel region, and that's why we will see there's a large transportation activity. But we will, as Deputy mentioned, whatever comes under our shoulders at the Peel Regional Police, we will be doing our best moving forward to educate each and everyone involved. Thank you. That concludes the media update for Project Zucaritis. I'd like to thank you all for coming today. Oh, certainly. Certainly. ਸੋ ਇਹ ਬਾਈ ਕਾਨਫਰੰਸ ਸੀਗੀ, ਪ੍ਰੈਸ ਦੇ ਨਾਲ ਗੱਲਬਾਤ ਕੀਤੀ, ਸਵਾਲ ਵੀ ਕੁਝ ਪੱਤਰਕਾਰਾਂ ਨੇ ਕੀਤੇ ਤੇ ਇਹਦੇ ਵਿੱਚ ਜੋ ਮੈਕਸਿਮਮ ਜਾਣਕਾਰੀ ਸੀ ਔਰ ਇੱਕ ਦੱਸਿਆ ਵੀ ਸਾਰੇ ਆਪਣੇ ਜਿਹੜੇ 4 ਬੰਦੇ ਬੇਲਿੰਗ ਦੇ ਵਿੱਚ ਆਲਰੇਡੀ ਲੱਗੇ ਹੋਏ ਆ ਐਂਡ ਜਿਹੜੇ ਗੁਰਦੀਪ ਗਾਖੜ ਹੈ ਉਹ US ਪੁਲਿਸ ਕਸਟਡੀ ਦੇ ਵਿੱਚ ਨੇ। ਸਵਾਲ ਬੜੇ ਵਧੀਆ ਪੱਤਰਕਾਰਾਂ ਨੇ ਪੁੱਛੇ ਵੀ ਰਿਕਵਰ ਕਿੱਥੋਂ ਹੋਈ ਡਰੱਗ, ਤਾਂ ਉਹਨਾਂ ਨੇ ਦੱਸਿਆ ਵੀ ਟਰੱਕ ਟ੍ਰੇਲਰ 'ਚੋਂ ਹੀ ਹੋਈ ਆ। ਤੇ ਨਾਲ ਦੇ ਨਾਲ ਇਹ ਜਿਹੜੇ ਰੌਣ ਚੱਠਾ ਜੀ ਸੀਗੇ, ਤੁਹਾਨੂੰ ਪਤਾ ਇਹ ਵੀ ਇਹਨਾਂ ਨੇ ਬੜਾ ਵਧੀਆ ਦੱਸਿਆ ਲਾਸਟ ਦੇ ਵਿੱਚ। ਜਿਹੜੀ ਗੱਲ ਮੈਂ ਪਹਿਲਾਂ ਕਹੀ ਸੀ ਕਿ ਇੱਕ ਕਨਸੈਪਟ ਇਹ ਵੀ ਹੈਗਾ, ਜਿਹੜੇ ਸਾਡੇ ਕੋਲ ਟਰੱਕਰਸ ਨੇ ਕਈਆਂ ਨੂੰ ਪਤਾ ਨਹੀਂ ਹੁੰਦਾ, ਨਵੇਂ ਹੁੰਦੇ ਆ, ਟਰੱਕ ਸੀਲ ਹੁੰਦਾ, ਲੋਡ ਚੈੱਕ ਨਹੀਂ ਹੁੰਦਾ ਕਈ ਵਾਰੀ, ਉਹ ਵੀ ਧਿਆਨ ਰੱਖਣ। ਇਹ ਉਹਨਾਂ ਨੇ ਵੀ ਅੱਜ ਅਪੀਲ ਕੀਤੀ ਹੈ। ਤੇ ਜੋ ਨਾਮ ਇੱਕ ਮਿਲਟਨ ਟਰੱਕਿੰਗ ਦਾ ਤੇ ਟਰੱਕ ਉਹ ਯੂਜ਼ ਹੋ ਰਿਹਾ ਸੀ, ਇੱਕ ਉਹਨਾਂ ਨੇ ਜਿਵੇਂ ਮੈਂ ਪਹਿਲਾਂ ਦੱਸਿਆ ਵੀ ਫਰੈਂਡਸ ਫਰਨੀਚਰ ਐਡਰੈਸ ਵੀ ਉਹਨਾਂ ਨੇ ਦਿੱਤਾ। ਇਹ 2 ਚੀਜ਼ਾਂ ਨੇ ਔਰ ਜਿਹੜੇ ਚਿਹਰੇ ਆ ਤੁਹਾਡੇ ਸਾਹਮਣੇ ਆ, ਜੋ ਸਾਰੀ ਅੱਧੇ ਘੰਟੇ ਦੀ ਕਾਨਫਰੰਸ ਉਹਨਾਂ ਨੇ ਕੀਤੀ ਹੈ ਉਹ ਮੈਂ ਤੁਹਾਨੂੰ ਪੂਰੀ ਦੀ ਪੂਰੀ ਸੁਣਾਤੀ, ਇਸੇ ਕਰਕੇ ਵੀ ਕੋਈ ਡਾਊਟ ਨਾ ਰਵੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਵੀ ਕੋਈ ਫੋਲੋ ਅਪ ਨਿਊਜ਼ ਆਉਂਦੀ ਆ ਆਪਾਂ ਉਹਦੇ ਉੱਪਰ ਗੱਲਬਾਤ ਜਿਹੜੀ ਆ ਕਰਦੇ ਰਹਾਂਗੇ। ਸੋ ਇਹ ਬੜਾ ਕਲੀਅਰ ਡੀਟੇਲਡ ਈਵਨ ਇਹ ਵੀ ਸਵਾਲ ਆਏ ਜਿਵੇਂ ਮੈਂ ਪਹਿਲਾਂ ਕਿਹਾ ਵੀ ਜਿਹੜੇ ਕੰਜ਼ਿਊਮ ਕਰਦੇ ਆ ਉਹ ਬਚਣ। ਪੁਲਿਸ ਨੇ ਵੀ ਅਪੀਲ ਕੀਤੀ ਵੀ ਉਹ ਹੈਲਪ ਚਾਹੀਦੀ ਹੈ ਤਾਂ ਅਸੀਂ ਤਿਆਰ ਹਾਂ ਔਰ ਇਹ ਆਪਰੇਸ਼ਨ US ਨਾਲ ਮਿਲ ਕੇ ਕੀਤਾ। ਕੁਝ ਸਵਾਲਾਂ ਦੇ ਜਵਾਬ ਪੁਲਿਸ ਨੇ ਜਿਹੜੇ ਆ ਜਿੰਨੀ ਕੋ ਨਾ ਕੋਈ ਜਾਣਕਾਰੀ ਸੀ ਉਹ ਦਿੱਤੇ ਆ। ਔਰ ਅਗੇਨ ਅਲਟੀਮੇਟਲੀ ਕੋਈ ਚੰਗੀ ਖਬਰ ਨਹੀਂ ਸੀ, ਦੁਪਹਿਰੇ ਖਬਰ ਆਈ ਹੈ, ਬੜੀ ਸ਼ੌਕਿੰਗ ਖਬਰ ਸੀ ਤੇ ਬੜਾ ਅਜੀਬ ਲੱਗਿਆ। ਔਰ ਹੋਰ ਬਹੁਤ ਸਾਰੀ ਜਾਣਕਾਰੀ ਗਰੁੱਪਾਂ ਦੇ ਵਿੱਚ ਹੁਣ ਘੁੰਮ ਰਹੀ ਆ, ਸਾਰੇ ਪੱਤਰਕਾਰ ਇੱਕ ਦੂਜੇ ਨੂੰ ਭੇਜ ਰਹੇ ਆ ਔਰ ਲੋਕ ਰਿਪਲਾਈ ਕਰ ਰਿਹਾ, ਕੋਈ ਕੁਛ ਕਰ ਰਿਹਾ, ਕੋਈ ਕੁਛ ਕਰ ਰਿਹਾ। ਸੋ ਇਹ ਜਿਹੜੇ ਆਪਣਾ ਮੈਂ ਦੱਸਿਆ ਕਿ ਬਹੁਤ ਨੀਵਾਂ ਮਹਿਸੂਸ ਹੁੰਦਾ ਔਰ ਅਵੋਇਡ ਕਰੀਦੀ ਹੈ, ਪਰ ਇਹ ਖਬਰ ਹੀ ਬਹੁਤ ਵੱਡੀ ਸੀ, ਅਸੀਂ ਇਸ ਕਰਕੇ ਇਹਦਾ ਜ਼ਿਕਰ ਕੀਤਾ। ਬਾਕੀ ਜੋ ਵੀ ਜਾਣਕਾਰੀ ਹੈ ਉਹ ਪੁਲਿਸ ਦੀ ਇਸ ਕਾਨਫਰੰਸ ਦੇ ਆਧਾਰ 'ਤੇ ਤੁਹਾਡੇ ਨਾਲ ਸਾਂਝੀ ਕੀਤੀ ਔਰ ਕਾਨਫਰੰਸ ਵੀ ਤੁਹਾਨੂੰ ਸੁਣਾਈ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਕੋਈ ਫਾਲੋ ਅਪ ਆਉਂਦਾ ਤੁਹਾਡੇ ਨਾਲ ਸਾਂਝਾ ਕਰਾਂਗੇ। ਅੱਜ ਲਈ ਇੰਨਾ ਹੀ। ਸਵੇਰੇ 10 ਵਜੇ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ, ਧੰਨਵਾਦ। D Center Point 239 Queen Street East,